ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਾਮ ਕਲੀ ਵਾਰ ਮਹਲਾ ਚੀਜ਼ਾਂ ਤੰਦਾ ਧਾਵਤ ਦਿਨ ਗਿਆ ਰਹਿਣ ਗਵਾਈ ਸੋਏ ਤੰਦਾ ਧਾਵਤ ਦਿਨ ਗਿਆ ਰਹਿਣ ਗਵਾਈ ਸੋਏ ਤੀਸਰੀ ਬਾਣੀ ਇਹ ਬਾਣੀ ਮਹਾਰਾਜ ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ। ਸੰਤ ਜੋ ਕੁਛ ਵੀ ਬਾਣੀ ਵਿੱਚ ਲਿਖਦੇ ਹੈ ਉਹ ਸਾਡੀ ਹਾਲਤ ਦੇਖ ਕੇ ਜਿਸ ਤਰ੍ਹਾਂ ਦੇ ਅਸੀਂ ਰਹਿੰਦੇ ਬਹਿੰਦੇ ਹਾਂ ਜੋ ਕੁਛ ਵੀ ਕਰਦੇ ਹਾਂ ਸੋ ਬਾਣੀ ਵਿੱਚ ਲਿਖਦੇ। ਗੁਰੂ ਸਾਹਿਬ ਜੀ ਫਰਮਾ ਰਿਹਾ ਹੈ ਪੁਰਸ਼ ਦਿਨ ਤੇਰਾ ਦੁਨੀਆ ਦੇ ਧੰਦਿਆਂ ਵਿੱਚ ਲੰਘ ਗਿਆ, ਰਾਤ ਸੌਂ ਕੇ ਗੁਜ਼ਾਰ ਦਿੱਤੀ, ਦਿਨ ਲੰਘ ਗਿਆ ਦੁਨੀਆ ਦੇ ਧੰਦਿਆਂ 'ਚ, ਰਾਤ ਸੌਂ ਕੇ ਗੁਜ਼ਾਰ ਦਿੱਤੀ। ਜਿਸ ਈਸ਼ਵਰ ਪਰਮਾਤਮਾ ਨੇ ਤੈਨੂੰ ਦੁਨੀਆ 'ਤੇ ਭੇਜਿਆ ਉਹਦੇ ਸ਼ੁਕਰਾਨੇ ਵਾਸਤੇ ਕਿਹੜਾ ਵਕਤ ਹੈ, ਕਿਹੜਾ ਸਮਾਂ ਰੱਖਿਆ ਹੈ, ਕਿਸ ਸਮੇਂ ਤੂੰ ਉਸ ਮਾਲਕ ਦਾ ਧਿਆਨ ਧਰੇਗਾ, ਉਸ ਮਾਲਕ ਵਾਸਤੇ ਸਾਡੇ ਵਾਸਤੇ ਕੋਈ ਵੀ ਸਮਾਂ ਨਹੀਂ। ਸਾਨੂੰ ਆਖਰ ਪਛਤਾਉਣਾ ਪੈਣਾ ਹੈ, ਇਹ ਸਾਨੂੰ ਜ਼ਿੰਦਗੀ ਦਾ ਧੋਖਾ ਲੱਗ ਰਿਹਾ ਹੈ। ਅਸੀਂ ਦੁਨੀਆਂ ਦੇ ਦੂਸਰੇ ਜੀਵਾਂ ਨੂੰ ਨਹੀਂ ਦੇਖਦੇ ਕਿ ਜਿਹੜੇ ਦੂਸਰੇ ਜੀਵ ਆਏ ਹੈ ਸਾਡੇ ਤੋਂ ਥਾਂ ਤੱਤਾਂ ਦੇ ਲਿਹਾਜ਼ ਨਾਲ ਬਹੁਤ ਥੱਲੇ ਨੇ, ਉਹਨਾਂ ਦੀ ਵੀ ਗੁਜ਼ਾਰਾ ਹੁੰਦਾ ਹੈ। ਪੰਛੀਆਂ ਦੇ ਬਾਬਤ ਦੇਖੋ ਚੂੰਝ ਨਾਲ ਆਪਣੀ ਗੁਜ਼ਾਰਾ ਕਰਦੇ ਹੈ, ਬੱਦਲ ਹੋਵੇ ਨਾ ਹੋਵੇ, ਹਨੇਰੀ ਹੋਵੇ, ਜੋ ਕੁਛ ਹੋਵੇ ਉਹਨਾਂ ਆਪਣੇ ਜੋਗ ਚੁੱਕ ਕੇ ਹੀ ਗੁਜ਼ਾਰਾ ਕਰਨਾ। ਦੂਸਰੇ ਜੀਵ ਜਿਤਨੇ ਵੀ ਦੁਨੀਆਂ ਸਭ ਆਪਣਾ ਆਪਣਾ ਗੁਜ਼ਾਰਾ ਕਰ ਰਹੇ ਨੇ, ਇੱਕ ਹੀ ਇਨਸਾਨ ਵਾਸਤੇ ਗੁਰੂ ਸਾਹਿਬ ਜੀ ਫਰਮਾਉਂਦੇ ਹੈ ਇਨਸਾਨ ਕਿ ਦੁਨੀਆਂ ਦੇ ਧੰਦਿਆਂ ਵਿੱਚ ਤੇਰਾ ਦਿਨ ਲੰਘ ਗਿਆ, ਰਾਤ ਤੋਂ ਸੌਂ ਵੀ ਗੁਜ਼ਾਰ ਦਿੱਤੀ, ਦੂਸਰੀਆਂ ਜਿੰਨਾ ਵੀ ਰਾਤ ਨੂੰ ਸੌ ਜਾਂਦੀਆਂ ਨੇ, ਕੁੱਤੇ ਬਿੱਲੇ ਵੀ ਖਾ ਪੀ ਕੇ ਸੌ ਜਾਂਦੇ ਹੈ, ਪਸ਼ੂ ਵੀ ਆਪਣਾ ਚਾਰਾ ਚੁੱਕ ਕੇ ਸੌ ਜਾਂਦੇ ਹੈ। ਇਹ ਤੂੰ ਵੀ ਅੱਛੇ ਖਾਣੇ ਖਾ ਕੇ ਸੌ ਗਿਆ ਤੇ ਕੀ ਫਾਇਦਾ ਹੈ, ਤੇਰਾ ਉਹਨਾਂ ਜੂਨਾਂ ਦਾ ਕੀ ਫਰਕ ਹੈ। ਸਾਡਾ ਹਮੇਸ਼ਾ ਵਾਸਤੇ ਫਰਕ ਹੋਣਾ ਚਾਹੀਦਾ ਹੈ। ਅਸੀਂ ਪੰਜ ਤੱਤ ਦੇ ਹਾਂ, ਦੂਸਰੀਆਂ ਜੂਨਾਂ ਬੇਸੰਗ ਹੈ, ਤੱਤਾਂ ਦੇ ਲਿਹਾਜ਼ ਨਾਲ ਉਹ ਸਾਡੇ ਤੋਂ ਬਹੁਤ ਥੱਲੇ ਨੇ, ਔਰ ਉਹਨਾਂ ਨੂੰ ਜਿਹੜੀ ਇਨਸਾਨ ਨੂੰ ਪਰਮਾਤਮਾ ਦਾ ਸੈਂਸ ਬਖਸ਼ੀ ਹੈ ਉਹ ਉਹਨਾਂ ਨੂੰ ਨਹੀਂ ਹੈ, ਉਹ ਕੁਝ ਵੀ ਨਹੀਂ ਕਰ ਸਕਦੇ। ਉਹਨਾਂ ਨੂੰ ਦਿਨ ਦਾ ਹੀ ਆਧਾਰ ਕੋਈ
ਪਤਾ ਨਹੀਂ ਉਹਨਾਂ ਨੂੰ ਇਹ ਨਹੀਂ ਕਿ ਅਸੀਂ ਸੌਂਦੇ ਹਾਂ ਜਾਂ ਅਸੀਂ ਕੁਛ ਪ੍ਰਭੂ ਦਾ ਨਾਮ ਜਪਣਾ ਹੈ, ਉਹ ਕੋਈ ਨਹੀਂ। ਇਹ ਸਿਰ ਦੇ ਅਨੁਸਾਰ ਇਹਨੂੰ ਸਾਰੀ ਸਮਝ ਹੈ ਕਿ ਮੈਂ ਕੀ ਕੁਛ ਕਰਨਾ ਚਾਹੀਦਾ ਤੇ ਕੀ ਮੈਂ ਕਰ ਰਿਹਾ। ਇੱਥੇ ਆ ਕੇ ਸਾਨੂੰ ਮਨੁੱਖ ਜਨਮ ਦੇ ਵਿੱਚ ਇਹਨੂੰ ਬਹੁਤ ਵੱਡਾ ਸੁਨਹਿਰੀ ਮੌਕਾ ਮਿਲਿਆ ਸੀ। ਸਾਰੀਆਂ ਦਿਨਾਂ ਦਾ ਅਵਸਰ ਜੋੜ ਔਰ ਇਹਨੂੰ ਧੋਖਾ ਲੱਗ ਮਨ ਮਾਇਆ ਨੇ ਇਸਨੂੰ ਧੋਖਾ ਲਗਾ ਦਿੱਤਾ ਹੈ। ਲੇਕਿਨ ਇਹ ਸਾਡੇ ਸਾਧਨ ਵਾਲੀ ਕੋਈ ਵੀ ਵਸਤੂ ਨਹੀਂ, ਇਸ ਦੇ ਆਉਣ ਦਾ ਪਤਾ ਨਹੀਂ ਤੇ ਜਾਣ ਦਾ ਵੀ ਕੋਈ ਪਤਾ ਨਹੀਂ। ਇਹ ਆਉਂਦਿਆਂ ਵੀ ਕੋਈ ਪਤਾ ਨਹੀਂ ਲੱਗਦਾ ਕਿੱਧਰੋਂ ਆ ਜਾਂਦੀ ਹੈ ਤੇ ਜਾਂਦਿਆਂ ਵੀ ਕੋਈ ਪਤਾ ਨਹੀਂ ਲੱਗਦਾ ਕਿੱਧਰ ਚਲਾ ਜਾਂਦੀ ਹੈ। ਕਈ ਵਾਰ ਸਾਖੀ ਸੁਣਾਈਏ, ਇੱਕ ਸ਼ੋਕਾਰ ਸੀ, ਕਾਫੀ ਉਸਦੀ ਮਾਇਆ ਸੀ। ਉਸ ਸ਼ੋਕਾਰ ਨੇ ਕਦੇ ਵੀ ਉਸ ਮਾਇਆ ਨੂੰ ਕਿਸੇ ਧਰਮ ਸਥਾਨ ਜਾਂ ਆਪਣੇ ਰਿਸ਼ਤੇਦਾਰ ਸੱਜਣ ਮਿੱਤਰ ਜਾਂ ਆਪਣੇ ਸਰੀਰ ਤੇ ਵੀ ਨਹੀਂ ਉਹਨੂੰ ਕਰਦੇ। ਇੱਕ ਦਿਨ ਮਾਇਆ ਨੇ ਉਸਨੂੰ ਕਿਹਾ ਕਿ ਸ਼ੋਕਾਰਾ ਮੈਂ ਤੇਰੇ ਘਰੋਂ ਚਲੇ ਜਾ, ਤੂੰ ਜੋ ਵੀ ਅੰਜਾਮ ਕਰਨਾ ਕਰ ਲੈ। ਸ਼ੋਕਾਰ ਨੇ ਆਪਣੀ ਅਕਲ ਦੇ ਨਾਲ ਸਾਰੀ ਜਾਇਦਾਦ ਵੇਚ ਕੇ ਇੱਕ ਸੋਨਾ ਖਰੀਦ ਲਿਆ। ਸੋਨੇ ਦੇ ਨਵੇਂ ਨਵੇਂ ਸਰੀਰ ਬਣਾ ਲਏ, ਇੱਕ ਮਕਾਨ ਛੱਡਣਾ ਸ਼ੁਰੂ ਕਰ ਦਿੱਤਾ, ਲੱਕੜ ਦਾ ਦਮ ਉਹਦੇ ਵਿੱਚ ਛੇਕ ਕਰਕੇ ਉਹ ਸਰੀਰ ਪਾ ਦਿੱਤੇ। ਪਿੰਡ ਦੇ ਬਾਹਰਲੇ ਪਾਸੇ ਮਕਾਨ ਬਣਾ ਲਿਆ, ਮਕਾਨ ਬਣਾ ਕੇ ਕੰਡੇ ਦੇ ਬਹਿ ਕੇ ਅੱਗੇ ਦਮ ਹੋ ਕੇ ਤੇ ਕਹਿੰਦਾ ਹੇ ਮਾਇਆ ਤੂੰ ਹੁਣ ਕਿੱਧਰ ਜਾਏ, ਇਸ ਤਰ੍ਹਾਂ ਨੂੰ ਜਾ ਸਕਦੀ। ਪਰ ਮਾਇਆ ਨੇ ਦੱਸ ਦਿੱਤਾ ਸੀ ਕਿ ਮੈਂ ਫਲਾਣੇ ਘਰ ਅਤੇ ਫਲਾਣੇ ਪਿੰਡ ਮੈਂ ਜਾਣਾ, ਫਲਾਣੇ ਬੰਦੇ ਦੇ ਘਰ ਜਾਣਾ। ਉਹ ਬੰਦਾ ਬਹੁਤ ਗਰੀਬ ਸੀ, ਦਰਿਆ ਦੇ ਕਿਨਾਰੇ ਚਲੇ ਜਾਣਾ, ਨਜ਼ਦੀਕ ਪਿੰਡ ਦੇ ਦਰਿਆ ਸੀ। ਕੋਈ ਲੱਕੜ ਮੁੰਡੌੜੀ ਫੜ ਕੇ ਉਸਨੂੰ ਪਾੜ ਕੇ ਤੇ ਉਹਦੇ ਤੋਂ ਉਸਨੇ ਗੁਜ਼ਾਰਾ ਕਰਨਾ ਵੇਚ ਕੇ। ਉਸ ਦਿਨ ਕੀ ਹੋਇਆ ਕਿ ਉਹ ਦਰਿਆ ਜਿਹੜਾ ਲਾਗੇ ਵੱਧਦਾ ਸੀ ਉਹਦੇ ਥੱਲੇ ਥੱਲੇ ਢਾਹ ਲੱਗੀ ਤੇ ਮਕਾਨ ਰੁੜ ਗਿਆ। ਜਦੋਂ ਰੁੜ ਗਿਆ ਤੇ ਉਸ ਬੰਦੇ ਨੂੰ ਇੱਕ ਲੱਕੜ ਦਾ ਖੰਭਾ ਲੱਗ ਗਿਆ। ਜਿਸ ਵੇਲੇ ਘਰ ਲੈਂਦਾ ਉਸਨੂੰ ਪੜਿਆ ਉਹਦੇ ਵਿੱਚ ਸੋਨਾ ਨਿਕਲਿਆ। ਕਈ ਵਾਰ ਦੱਸਿਆ ਕਿ ਅਕਲ ਜਿਹੜੀ ਹੈ ਉਹ ਇਸ ਮਾਇਆ ਵਿੱਚ ਹੈ, ਅਕਲ ਬੰਦੇ ਦੀ ਨਹੀਂ ਹੈ। ਜਿਸਦੇ ਕਰਕੇ ਅਕਲ ਆ ਜਾਂਦੀ ਹੈ ਤੇ ਕਈ ਤਬਦੀਲੀਆਂ ਅਕਲ ਆ ਜਾਂਦੀ ਹੈ, ਕਈ ਤਬਦੀਲੀਆਂ ਕਰਦੀਆਂ ਕਰਨਾ ਸ਼ੁਰੂ ਕਰ ਦਿੰਦਾ ਹੈ। ਦੁਕਾਨ ਬਣਾ ਲਈ, ਸੌਦਾ ਪਾ ਲਿਆ, ਸ਼ਾਹ ਬਣ ਕੇ ਬੈਠ ਗਿਆ। ਕੁਛ ਦਿਨਾਂ ਦੇ ਬਾਅਦ ਉਸ ਸ਼ੋਕਾਰ ਨੇ ਸੋਚਿਆ ਕਿ ਦੇਖੀ ਇਹ ਸਹੀ ਕਿਆ ਉਹ ਗਈ ਹੈ ਜਾਂ ਨਹੀਂ।
ਪੁਛਦਾ ਪਛਾਣਦਾ ਉਸ ਪਿੰਡ ਨੂੰ ਚਲਾ ਗਿਆ, ਉਹਦੇ ਘਰ ਚਲਾ ਗਿਆ, ਉਸ ਦੁਕਾਨ ਤੇ ਹੀ ਦੁਕਾਨ ਤੇ ਚਲਾ ਗਿਆ। ਉਹਨੂੰ ਪੁੱਛਦਾ ਭਾਈ ਫਲਾਣੇ ਦਿਨ ਤੈਨੂੰ ਕੋਈ ਦਰਿਆ ਸੀ ਲੱਗੀ ਲੱਗੀ? ਕਹਿੰਦਾ ਜੀ ਲੱਗੀ। ਉਹਦੇ ਵਿੱਚ ਕੀ ਨਿਕਲਿਆ? ਕਹਿੰਦਾ ਸੋਨਾ ਨਿਕਲਿਆ। ਕਹਿੰਦਾ ਠੀਕ ਹੈ, ਉਹ ਮੇਰੇ ਘਰੋਂ ਆਇਆ ਸੀ, ਮੈਨੂੰ ਮਾਇਆ ਨੇ ਕਿਹਾ ਸੀ ਕਿ ਮੈਂ ਤੇਰੇ ਘਰੋਂ ਚਲੇ ਗਿਆ। ਉਹਨੂੰ ਸੋਚਿਆ ਇਹ ਗਰੀਬ ਹੋ ਗਿਆ ਹੋਏਗਾ, ਚਲੋ ਰੱਬ ਨੂੰ ਕੋਈ ਗੁਜ਼ਾਰਾ ਕਰ ਲੈਂਦੇ, ਕੁਛ ਪਾਈ ਨੂੰ ਲੈ ਜਾ। ਕਹਿੰਦਾ ਨਹੀਂ, ਮੈਂ ਕੁਛ ਨਹੀਂ। ਉਸ ਨੇ ਕਿਹਾ ਕਿ ਦੋ ਚਾਰ ਕਿਲੋ ਆਟਾ ਲੈ ਜਾ। ਆਟੇ ਵਿੱਚ ਉਸਨੇ ਛੋਟੇ ਛੋਟੇ ਟੋਟੇ ਕਰਕੇ ਸੋਨੇ ਦੇ ਪਾ ਦਿੱਤੇ। ਚਲੋ ਘਰ ਜਾ ਕੇ ਕੱਢ ਲਏ। ਘਰ ਗਿਆ, ਉਹਦੇ ਮੰਗਤ ਆਇਆ, ਉਸ ਨੇ ਬੁੱਧ ਭਰ ਕੇ ਆਟੇ ਟੋਲੇ ਵਿੱਚ ਵੀ ਪਾ ਦਿੱਤਾ। ਉਹ ਸੋਨੇ ਦੇ ਟੋਟੇ ਮੰਗਤ ਦੀ ਝੋਲੀ ਵਿੱਚ ਚਲੇ ਗਏ। ਉਸ ਮੰਗਤ ਨੇ ਦੂਸਰੇ ਪਿੰਡ ਆ ਕੇ ਉਸੇ ਦੁਕਾਨ ਦੇ ਆਟਾ ਵੇਚ ਦਿੱਤਾ। ਜਦੋਂ ਉਸਨੇ ਹੱਥ ਮਾਰਿਆ ਦੇਖਿਆ ਤੇ ਸੋਨੇ ਦੇ ਟੋਟੇ, ਮੁੜ ਕੇ ਵਾਪਸ ਆ ਗਏ। ਸੋਚਦਾ ਹੈ ਇਹ ਵਾਕਿਆ ਜਿੱਥੇ ਇਸਨੇ ਜਾਣਾ ਹੈ ਜਾਣਾ ਹੈ, ਉਹ ਉੱਥੇ ਰਹਿਣਾ ਰਹਿਣਾ, ਇਹਨੂੰ ਕੋਈ ਕਾਬੂ ਨਹੀਂ ਕਰ ਸਕਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਮਰਦਾਨਿਆਂ ਨੇ ਜਿਹੜੇ ਜਵਾਰ ਦਾ ਦਾਣਾ ਹੈ ਇਹ ਲਾਹੌਰ ਦੀ ਕੁੱਕੜੀ ਨੇ ਖਾਣਾ ਹੈ। ਮਰਦਾਨਿਆਂ ਨੇ ਬਗਾਵਟ ਫੜ ਕੇ ਪੂੰਜ ਪਾ ਲਏ ਕਿ ਲਾਹੌਰ ਦੀ ਕੁੱਕੜੀ ਇੱਥੇ ਆ ਰਹੀ। ਮਰਦਾਨਿਆਂ ਨੂੰ ਸਲੁੱਟ ਲੱਗਾ, ਉਹ ਦਾਣਾ ਦੁਬਾਰ ਚੜ ਗਿਆ। ਜਦੋਂ ਲਾਹੌਰ ਦੇ ਦੌਰੇ ਗੁਰੂ ਸਾਹਿਬ ਜੀ ਗਏ ਨੇ ਸ਼ਾਹੀ ਮਰਦਾਨਿਆਂ ਨੇ ਕੁੱਕੜੀ ਦੀ, ਉਸ ਨਾਲ ਦਾਣਾ ਬਾਹਰ ਆ ਗਿਆ, ਉਹ ਦਾਣਾ ਕੁੱਕੜੀ ਨੇ ਖਾ ਲਿਆ। ਗੁਰੂ ਸਾਹਿਬ ਨੇ ਕਿਹਾ ਮਰਦਾਨਿਆਂ ਇਹ ਉਹੀ ਦਾਣਾ ਜਿਹੜਾ ਮੈਂ ਤੈਨੂੰ ਕਿਹਾ ਸੀ ਤੇ ਲਾਹੌਰ ਦੀ ਕੁੱਕੜੀ ਨੇ ਖਾਣਾ, ਤੂੰ ਕਿੰਨਾ ਖਾ ਸਕਦਾ? ਇਹ ਸੰਤਾਂ ਦੇ ਇਤਿਹਾਸ ਜਿਹੜੇ ਹੈ ਸਾਨੂੰ ਕਿਸ ਵਾਸਤੇ ਦੱਸਦੇ ਹੈ? ਇਹ ਸਾਡੀ ਵੀ ਮਜ਼ਬੂਤੀ ਵਾਸਤੇ, ਸਾਡੇ ਯਕੀਨ ਦੇ ਵਿਸ਼ਵਾਸ ਵਾਸਤੇ ਕਿ ਜਿਹੜਾ ਤੇਰਾ ਦਾਣਾ ਲਿਖਿਆ ਹੈ, ਜੋ ਤੇਰੀ ਪਰਮਤ ਲਿਖੀ ਹੈ, ਉਹਨੂੰ ਦੂਸਰਾ ਬੰਦਾ ਨਹੀਂ ਲੈ ਸਕਦਾ। ਉਹ ਤੈਨੂੰ ਹੀ ਆਉਣੀ ਹੈ, ਉਹ ਤੇਰੇ ਤੋਂ ਬਾਅਦ ਕੋਈ ਹੋਰ ਨਹੀਂ ਲੈ ਸਕਦਾ। ਹੁਣ ਗੁਰੂ ਸਾਹਿਬ ਦੀ ਬਾਣੀ ਵੀ ਫਰਮਾ ਰਹੇ ਹੈ, ਸਾਡੀ ਹਾਲਤ ਦੱਸ ਰਹੇ ਹੈ ਕਿ ਅਸੀਂ ਕਿਸ ਤਰ੍ਹਾਂ ਦੇ ਧੰਦਾ ਦਾਵਤ ਦਿਨ ਗਿਆ, ਰਾਤ ਗਵਾਈ ਸੋਏ, ਦੁਨੀਆਂ ਦੇ ਧੰਦਿਆਂ 'ਚ ਦਿਨ ਲੰਘ ਗਿਆ ਔਰ ਰਾਤ ਸੁਰਜਾਂ ਲੰਘ ਗਈ, ਉਸ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਿਆ, ਕਿਸੇ ਵਕਤ ਵੀ ਨਹੀਂ ਜਪਿਆ, ਨਾ ਦਿਨ ਵਿੱਚ ਸਾਨੂੰ ਯਾਦ ਆਇਆ, ਨਾ ਰਾਤ ਵਿੱਚ ਦਿਨ ਯਾਦ ਆਇਆ। ਫਿਰ ਸਾਡੇ ਵਾਸਤੇ ਵਿਹਲਾ ਟਾਈਮ ਕਿਹੜਾ ਹੈ ਕਿ ਮਾਲਕ ਦੀ ਭਗਤੀ ਕਰਨ ਵਾਸਤੇ? ਇਸੇ ਟਾਈਮ ਦੇ ਵਿੱਚ ਅਸੀਂ ਕਰ ਸਕਦੇ ਹਾਂ। ਜਿਸ ਤਰ੍ਹਾਂ ਕੋਈ ਮਹਾਤਮਾ ਕਿਸੇ ਜ਼ਿਮੀਂਦਾਰ ਨੇ ਕੋਈ ਉੱਤੇ ਆਇਆ ਸੀ ਅਤੇ ਉਹ ਪਾਣੀ ਪੀਣ ਵਾਸਤੇ ਚਲਾ ਗਿਆ, ਟਿੰਡਾਂ ਵਾਲੇ ਕੋਲ ਜਿਹੜੇ ਖੜਖੜ ਤੇ ਹੁੰਦਾ ਹੀ ਹੁੰਦਾ, ਹੁਣ ਉਹ ਮਾਲਕ ਨੂੰ ਕਹਿੰਦਾ ਉਸਨੂੰ ਕਿ ਖੜਖੜ ਬੰਦ ਕਰ, ਮੈਂ
ਮੈਂ ਪਾਣੀ ਪੀਣਾ। ਉਸਨੇ ਕਿਹਾ ਮਹਾਤਮਾ ਜੀ ਜਦੋਂ ਮੈਂ ਖੜਖੜ ਬੰਦ ਕੀਤਾ ਪਾਣੀ ਬੰਦ ਹੋ ਜਾਣਾ ਤੇ ਤੂੰ ਇਸੇ ਰੋਲੇ ਰੋਲੇ ਵਿੱਚ ਪੀ ਲੈ ਜੇ ਪੀਣਾ ਦੇ। ਜੇ ਮੈਂ ਖੜਖੜ ਬੰਦ ਕੀਤਾ ਤੇ ਪਾਣੀ ਵੀ ਬੰਦ ਹੈ। ਹੁਣ ਜੇ ਅਸੀਂ ਕਹੀਏ ਕਿ ਅਸੀਂ ਦੁਨੀਆ ਦੇ ਕੰਮ ਮੁਕਾ ਕੇ ਤੇ ਬਿਲਕੁਲ ਸਾਫ ਹੋ ਕੇ ਤੇ ਪਰਮਾਤਮਾ ਦੀ ਬੰਦਗੀ ਕਰੀਏ ਤੇ ਨਾ ਉਹ ਟਾਈਮ ਆਉਣਾ ਹੈ ਤੇ ਨਾ ਕਿਸੇ ਵਾਸਤੇ ਆਇਆ ਹੈ ਤੇ ਨਾ ਅਸੀਂ ਬੰਦਗੀ ਕਰ ਸਕਦੇ ਹਾਂ ਨਾ ਹੀ ਉਸ ਪ੍ਰਭੂ ਦਾ ਨਾਮ ਜਪ ਸਕਦੇ। ਇਹਦੇ ਵਿੱਚ ਹੀ ਦਰਕ ਆਇਆ ਇਨਸਾਨ ਲਾ ਲਵੇ ਤੇ ਵਿੱਚ ਹੀ ਲਾ ਲਵੇ ਜਿੰਨਾ ਵੀ ਟਾਈਮ ਲਾ ਲਏਗਾ ਉਹਨਾਂ ਉਸਨੂੰ ਉਸ ਦਾ ਫਾਇਦਾ ਮਿਲ ਜਾਏਗਾ। ਅਗਰ ਨਾ ਲਾਏਗਾ ਕੋਈ ਫਾਇਦਾ ਨਹੀਂ ਮਿਲੇਗਾ। ਗੁਰੂ ਸਾਹਿਬ ਜੀ ਜੋ ਬਾਣੀ ਵਿੱਚ ਪਰਮਾਰੇ ਫਿਰ ਪਰਮਾਰੇ ਕਿ ਧੰਦਾ ਦਾਵਤ ਮਿਲ ਗਿਆ ਰਾਤ ਗਵਾਈ ਸੋਈ। ਐ ਪੁਰਸ਼ ਤੂੰ ਦੇਖ ਤਾਂ ਸਹੀ ਕਦੀ ਤੈਨੂੰ ਸੋਚ ਨਹੀਂ ਆਈ ਕਿ ਦੁਨੀਆ ਦੇ ਧੰਦਿਆਂ ਦੇ ਦਿਨ ਤੇਰਾ ਲੰਘ ਗਿਆ ਕੋਈ ਤੈਨੂੰ ਪ੍ਰਭੂ ਯਾਦ ਨਹੀਂ ਆਇਆ। ਰਾਤ ਸੁੱਤਿਆਂ ਲੰਘ ਗਈ ਫਿਰ ਵੀ ਤੈਨੂੰ ਉਹ ਮਾਲਕ ਯਾਦ ਨਹੀਂ ਆਇਆ। ਕਦੀ ਉੱਠ ਕੇ ਘੰਟਾ ਦੋ ਘੰਟੇ ਤੂੰ ਰਾਤ ਦਾ ਹਿੱਸਾ ਉਸ ਪਰਮਾਤਮਾ ਦੇ ਹਵਾਲੇ ਨਹੀਂ ਕੀਤਾ ਫਿਰ ਤੂੰ ਲੈਣ ਲੈਣ ਕੀ ਬਣ ਸਕਦਾ ਹੈ? ਕੀ ਮੰਗੇਗਾ ਕੀ ਲਏਗਾ ਉਸ ਪਰਮਾਤਮਾ ਪਾਸ? ਕੀ ਦਰਗਾਹ ਵਿੱਚ ਜਾ ਕੇ ਕਹੇਗਾ ਕਿ ਮੈਂ ਕੀ ਕੀਤਾ ਹੈ? ਜਦੋਂ ਤੇਰੀ ਪੁੱਛਗਿੱਛ ਹੋਈ ਤੂੰ ਕੀ ਦੱਸ ਸਕਦਾ ਹੈ? ਗੁਰੂ ਸਾਹਿਬ ਜੀ ਜੋ ਬਾਣੀ ਵਿੱਚ ਪਰਮਾਰੇ ਠੀਕ ਪਰਮਾਰੇ ਕਿਉਂਕਿ ਸੰਤਾਂ ਦੀ ਬਾਣੀ ਉਹਨਾਂ ਦੇ ਤਜਰਬੇ ਹੁਣ ਆਪ ਦੇ ਮਰਾਜ ਕੀਤਾ ਹੈਗਾ। ਜਦ ਚਿੜੀਓ ਖਾਇਆ ਖੇਤ ਭਾਈ ਜਦ ਚਿੜੀਆਂ ਖੇਤ ਖਾ ਗਈਆਂ ਫਿਰ ਪਛਤਾਵਾ ਕੀ ਕਰੇਗਾ? ਨਹੀਂ ਤੂੰ ਪਹਿਲਾਂ ਇੰਤਜ਼ਾਮ ਕਰ, ਪਹਿਲਾਂ ਉਹਨਾਂ ਨੂੰ ਉਡਾਉਣ ਦੀ ਕੋਸ਼ਿਸ਼ ਕਰ ਆਪਣੀ ਖੇਤੀ ਨੂੰ। ਸਾਡੀ ਖੇਤੀ ਅੰਦਰ ਜੋ ਮਾਲਕ ਦੀ ਤਪੱਸਿਆ ਕਰਨੀ ਹੈ, ਸਾਡੇ ਅੰਦਰ ਜਨੌਰ ਕੌਣ ਬੈਠੇ ਹੈ? ਕਾਮ ਕ੍ਰੋਧ ਲੋਭ ਮੋਹ ਹੰਕਾਰ ਮਨ ਮਾਇਆ ਹੁਮੇ ਮਮਤਾ ਰਜੋ ਤਮੋ ਸਤੋ ਗੁਣ, ਇਹ ਸਾਡੀ ਖੇਤੀ ਨੂੰ ਖਾ ਜਾ। ਸਾਨੂੰ ਕੋਈ ਸਮਝ ਨਹੀਂ, ਅਸੀਂ ਕਦੀ ਸੋਚਿਆ ਹੀ ਨਹੀਂ ਕਿ ਸਾਡੀ ਖੇਤੀ ਖਾ ਰਹੇ ਨੇ।
ਅਸੀਂ ਖਾਲੀ ਹੋ ਰਹੇ ਹਾਂ। ਇਹ ਸੰਤਾਂ ਨੂੰ ਪਤਾ ਹੈ ਜਿਹਨਾਂ ਦਾ ਇੱਕ ਇੱਕ ਦਿਨ ਜਾਂ ਰਾਤ ਜਾਂ ਕੋਈ ਵੀ ਵਕਤ ਜਦੋਂ ਉਹਨਾਂ ਦਾ ਪਰਮਾਤਮਾ ਦੀ ਤਪੱਸਿਆ ਤੋਂ ਖਾਲੀ ਜਾਂਦਾ ਹੈ ਉਹਦਾ ਅਫਸੋਸ ਕਰਦੇ ਹੈ, ਉਹਦਾ ਅਫਸੋਸ ਕਰਦੇ ਹੈ ਕਿ ਅੱਜ ਸਾਡਾ ਵਕਤ ਐਵੇਂ ਲੰਘ ਗਿਆ। ਜਿਹੜੀਆਂ ਰਾਤਾਂ ਸਤਿਗੁਰ ਤੋਂ ਬਿਨਾਂ ਗੁਜ਼ਾਰੀਆਂ ਮੁਜ਼ਰੇ ਨਹੀਂ ਉਹ ਰਾਤਾਂ ਆਉਣੀਆਂ। ਜਿਹੜੀਆਂ ਰਾਤਾਂ ਉਸ ਪਰਮਾਤਮਾ ਦੀ ਭਗਤੀ ਤੋਂ ਅਸੀਂ ਗੁਜ਼ਾਰਦੇ ਹਾਂ ਉਹ ਰਾਤਾਂ ਸਾਡੀਆਂ ਕਦੇ ਵੀ ਲਿਖੀਆਂ ਨਹੀਂ ਜਾਣਗੀਆਂ ਅਤੇ ਨਾ ਉਹਨਾਂ ਰਾਤਾਂ ਦਾ ਸਾਨੂੰ ਕੁਛ ਮਿਲ ਸਕਦਾ। ਜਿਹੀਆਂ ਪਸ਼ੂਆਂ ਦੀਆਂ ਰਾਤਾਂ, ਜਿਹੀਆਂ ਪਰਿੰਦੇ ਦੀਆਂ ਔਰ ਜੈਸੀਆਂ ਸਾਡੀਆਂ ਹੋ ਗਈਆਂ, ਸਾਡਾ ਅਤੇ ਉਹਨਾਂ ਦਾ ਕੋਈ ਫਰਕ ਨਹੀਂ ਰਿਹਾ। ਹਾਂਜੀ ਮਨ ਮੁਖ ਚੱਲਿਆ ਰੋਏ ਸਿਰ ਉੱਪਰ ਜਮਦੰਡ ਹੈ ਦੂਜੇ ਪਾਏ ਪਤ ਖੋਏ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਐ ਪੁਰਸ਼ ਤੇਰੇ ਸਿਰ ਦੇ ਉੱਤੇ ਜਮਦੂਤ ਖੜੇ ਹੈ, ਉਹ ਵੀ ਇੱਕ ਇੱਕ ਦਿਨ ਰਾਤ ਦਿਨ ਗਿਣ ਰਹੇ ਹੈ। ਤੇਰੀ ਇਸ ਉਮਰ ਦੇ ਵਿੱਚੋਂ ਇਹ ਕਿਸੇ ਛਿਣ ਘੱਟ ਰਿਹਾ ਹੈ, ਉਹ ਵੀ ਗਿਣ ਰਿਹਾ ਹੈ ਕਿਹੜਾ ਵਕਤ ਆਉਂਦਾ ਹੈ ਸਾਡਾ। ਜਦ ਉਹਨਾਂ ਦਾ ਸਮਾਂ ਆਇਆ ਉਹ ਸਾਡੀ ਰੂਹ ਆਤਮਾ ਨੂੰ ਕੱਢ ਕੇ ਲੈ ਜਾਣਗੇ, ਧਰਮਰਾਜ ਦੇ ਪੇਸ਼ ਕਰਨਗੇ। ਧਰਮਰਾਜ ਸਾਡੇ ਕੀਤੇ ਕਰਮਾਂ ਦਾ ਲੇਖਾ ਕਰਕੇ ਸਾਨੂੰ ਸਜ਼ਾ ਦੇ ਦੇਗਾ, ਸਾਨੂੰ 84 ਵੀ ਸੁੱਟ ਦੇਗਾ, 84 ਦੇ ਕੁੱਤੇ ਬਿੱਲੇ ਕੀੜੇ ਮਕੌੜੇ ਪਸ਼ੂ ਪਰਿੰਦੇ ਭੂਤ ਪ੍ਰੇਤ ਸਾਨੂੰ ਬਣਨਾ ਪਏ। ਇਹ ਹਾਲਤ ਸਾਡੀ ਬਗੈਰ ਭਗਤੀ ਦੇ ਉਸ ਪਰਮਾਤਮਾ ਦੇ ਨਾਂ ਦੇ ਬਿਨਾਂ ਸਾਡੀ ਇਹ ਹਾਲਤ ਹੋਣੀ। ਹਰ ਇੱਕ ਸੰਤ ਮਹਾਂਪੁਰਖ ਦੁਨੀਆਂ 'ਤੇ ਆਏ, ਰਿਸ਼ੀ ਮੁਨੀ ਆਏ, ਹੋਲੀਏ ਪੈਗੰਬਰ ਆਏ, ਉਹਨਾਂ ਸਾਨੂੰ ਪਰਮਾਤਮਾ ਦੀ ਭਗਤੀ ਵਾਸਤੇ ਹੀ ਕਿਹਾ ਹੈ, ਉਹਨਾਂ ਸਾਨੂੰ ਭਗਤੀ ਵਾਸਤੇ ਹੀ ਮਜ਼ਬੂਰ ਕੀਤਾ ਕਿ ਭਾਈ ਭਗਤੀ ਕਰ, ਇਹ ਤੇਰਾ ਅਸਲੀ ਕੰਮ ਹੈ, ਇਹੀ ਤੇਰੇ ਸਾਥ ਜਾਣ ਵਾਲੀ ਚੀਜ਼ ਹੈ, ਇਹ ਤੇਰੀ ਅਸਲੀ ਦੌਲਤ ਹੈ। ਜਿਹੜਾ ਕੰਮ ਸਾਡੇ ਸਾਥ ਜਾਂਦਾ ਹੈ ਉਹੀ ਸਾਡੀ ਅਸਲੀ ਜਾਇਦਾਦ ਹੁੰਦੀ ਹੈ। ਸੋ ਜੋ ਅਸੀਂ ਨੇਕ ਪਾਕ ਕਰਮ ਕਰਨੇ ਹੈ, ਸੋ ਈਸ਼ਵਰ ਦੀ ਭਗਤੀ ਕਰਨੀ ਹੈ, ਇਹੀ ਸਾਡੇ ਸਾਥ ਜਾਣੀ ਹੈ, ਇਹ ਸਾਡੀ ਜਾਇਦਾਦ ਹੈ। ਦੂਸਰੀਆਂ ਜਾਇਦਾਦਾਂ ਜਿਹੜੀਆਂ ਤੁਸੀਂ ਦੇਖਦੇ ਹੋ ਰੋਜ਼ ਦਾ ਰੋਜ਼, ਤੁਹਾਨੂੰ ਪਤਾ ਹੀ ਹੈ, ਦੇਖਦੇ ਹੀ ਹੋ ਕਿ ਬੜੇ ਬੜੇ ਰਾਜੇ ਮਹਾਰਾਜੇ ਜਾ ਰਹੇ ਨੇ, ਸ਼ਾਹੂਕਾਰ ਸੇਠ ਜਾ ਰਹੇ ਨੇ, ਸਭ ਕੁਝ ਇੱਥੇ ਹੀ ਰਹਿ ਰਿਹਾ, ਕੋਈ ਸਾਥ ਤੇ ਲੈਂਦਾ ਨਹੀਂ। ਗੁਰੂ ਸਾਹਿਬ ਜੀ ਬਾਣੀ 'ਚ ਫਰਮਾਇਆ ਕਿ ਤੈਨੂੰ ਇੱਥੇ ਬਣਾ ਕੇ ਸਭ ਕੁਝ ਲੈਣਾ ਪਏਗਾ, ਅੱਗੇ ਤੈਨੂੰ ਕੁਛ ਨਹੀਂ ਮਿਲਣਾ। ਜੇ ਮਾਰ ਕੇ ਗਿਣੇ ਨਾ ਕੋਸਾ, ਹਰ ਕਾ ਨਾਮ ਤੇਰੇ ਸੰਗ ਤੋਸਾ। ਐ ਪੁਰਸ਼ ਬੜਾ ਲੰਬਾ ਮਾਰਗ ਹੈ, ਜਿਸ ਮਾਰਗ ਤੂੰ ਜਾਣਾ ਹੈ ਉਹ ਬਹੁਤ ਲੰਬਾ ਰਸਤਾ ਹੈ।
ਔਰ ਰਸਤੇ ਵਿੱਚ ਕੀ ਖਾਏਗਾ? ਜੋ ਈਸ਼ਵਰ ਦੀ ਭਗਤੀ ਕਰੇਗਾ ਉਹ ਤੇਰੀ ਖੁਰਾਕ ਬਣ ਜਾਏਗੀ, ਉਹ ਤੇਰੀ ਖੁਰਾਕ ਬਣ ਜਾਏਗੀ। ਅਗਰ ਅਸੀਂ ਭਗਤੀ ਨਹੀਂ ਕੀਤੀ ਸਾਡੀ ਖੁਰਾਕ ਕੀ ਬਣੇਗੀ? ਜਾਣਾ ਤਾਂ ਸਾਨੂੰ ਪੈਣਾ ਹੀ ਹੈ, ਲੇਕਿਨ ਸਾਡੀ ਖੁਰਾਕ ਕੀ ਹੋਏਗੀ? ਇਹ ਖੁਰਾਕਾਂ ਸਾਡੀਆਂ ਇੱਥੇ ਹੀ ਰਹਿ ਜਾਣੀਆਂ ਨੇ, ਖੱਟਿਆ ਕਮਾਇਆ ਸਭ ਕੁਝ ਇੱਥੇ ਰਹਿ ਜਾਣਾ। ਹਰ ਚੀਜ਼ ਦੀ ਗਰੰਟੀ ਹੈ ਕਿਆ? ਕੋਈ ਮਨੁੱਸ਼ਾ ਜਨਮ ਦੀ ਵੀ ਗਰੰਟੀ ਹੈ? ਅਸੀਂ ਕਦੀ ਸੋਚਿਆ ਨਹੀਂ, ਇਹ ਪਤਾ ਨਹੀਂ ਕਿ ਕਿਸ ਵਕਤ ਸਾਡੀ ਗਾਰੰਟੀ ਖਤਮ ਹੋ ਜਾਏ। ਜਦੋਂ ਕੋਈ ਲਿਖਤ ਪੜ੍ਹਦੀ ਨਹੀਂ, ਕੋਈ ਡੇਟ ਨਹੀਂ, ਤਾਂ ਸਾਨੂੰ ਕੀ ਵਿਸ਼ਵਾਸ? ਸੰਤ ਮਹਾਂਪੁਰਖ ਜਿਹੜੇ ਦਿਨ ਰਾਤ ਨਾਮ ਦੀ ਕਮਾਈ ਕਰਦੇ ਹੈ, ਉਹ ਸਭ ਕੁਝ ਜਾਣਦੇ ਹੈ, ਦੇਖਦੇ ਹੈ, ਹਮੇਸ਼ਾ ਵਾਸਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿੰਦੇ, ਹਮੇਸ਼ਾ ਵਾਸਤੇ ਉਸ ਮਾਲਕ ਦੇ ਅੱਗੇ ਪ੍ਰਾਰਥਨਾ ਹੀ ਕਰਦੇ ਰਹਿੰਦੇ ਹੈ ਕਿ ਮਾਲਕ ਤੂੰ ਸਾਡੇ ਤੇ ਦਇਆ ਕਰ। ਹਾਂਜੀ, ਸਿਰ ਉੱਪਰ ਜਮਦੰਡ ਹੈ, ਦੂਜੇ ਪਾਏ ਪਤ ਖੋਏ, ਹਰ ਨਾਮ ਕਦੇ ਨਾ ਚੇਤੇ ਹੋ, ਫਿਰ ਆਵਣ ਜਾਣਾ ਹੋਏ। ਹੈ ਮੂਰਖ, ਤੂੰ ਪਰਮਾਤਮਾ ਦਾ ਨਾਮ ਨਹੀਂ ਜਪਿਆ ਫਿਰ ਤੇਰਾ ਆਣਾ ਜਾਣਾ ਮੁੱਕਾ ਨਹੀਂ। 84 ਦੇ ਚੱਕਰ ਵਿੱਚ ਚਲਾ ਗਿਆ, ਕੁੱਤੇ ਬਿੱਲੇ ਕੀੜੇ ਮਕੌੜੇ ਪਸ਼ੂ ਪਰਿੰਦੇ ਬਣਨਾ ਪਿਆ, 4 ਖਾਨਾ ਨੇ, 4 ਖਾਨਾ ਦੇ ਵਿੱਚ ਸਾਨੂੰ ਜਾਣਾ ਪੈਣਾ ਹੈ। ਅੰਡੇ 'ਚ, ਜੇਰੇ 'ਚ, ਸਿਹਤ 'ਚ, ਉਤ ਪੁੰਜ, ਕੁਛ ਜੀਵ ਅੰਡਿਆਂ 'ਚੋਂ ਪੈਦਾ ਹੁੰਦੇ ਹੈ, ਸੱਪ, ਠੂਏ, ਮੁਰਗੀਆਂ ਅਤੇ ਹੋਰ ਕਈ ਜੀਵ ਪੈਦਾ ਹੁੰਦੇ ਹੈ, ਕੁਛ ਜੀਵ ਜੇਰੇ 'ਚੋਂ ਪੈਦਾ ਹੁੰਦੇ ਹੈ, ਚੂਹੇ, ਸ਼ਾਨੇ, ਇਨਸਾਨ ਅਤੇ ਹਵਾਨ ਵਗੈਰਾ ਅਤੇ ਕਈ ਹੋਰ ਜੀਵ ਹੁੰਦੇ। ਕੁਛ ਜਦ ਮੌਸਮ ਦੀ ਤਬਦੀਲੀ ਹੁੰਦੀ ਹੈ ਅਤੇ ਉਸ ਵਕਤ ਜੀਵ ਪੈਦਾ ਹੁੰਦੇ ਹੈ, ਮੌਸਮ ਦੀ ਤਬਦੀਲੀ ਨਾਲ ਹਜ਼ਾਰਾਂ ਕਰੋੜਾਂ ਜੀਵ ਪੈਦਾ ਹੋ ਜਾਂਦੇ ਹੈ, ਪਰ ਜਿਨ੍ਹਾਂ ਦੀ ਆਯੂ ਬਹੁਤ ਥੋੜ੍ਹੀ ਹੈ। ਉਸ ਦੌਰਾਨ ਉਹਨਾਂ ਨੂੰ ਕਈ ਜਨਮ ਲੈਣਾ ਪੈਂਦੇ ਹੈ, ਚੌਥੀ ਕਲਾਸ, ਘਾਸ ਫੂਸ, ਫਸਲ ਅਤੇ ਦਰਖਤ ਵਗੈਰਾ, ਇਹਨਾਂ ਦੇ ਵਿੱਚ ਸਾਨੂੰ ਜਾਣਾ ਪੈਂਦਾ ਹੈ। ਨੰਬਰਵਾਰ ਸਾਨੂੰ ਹਰ ਜੂਨ ਵਿੱਚ ਜਾਣਾ ਪਏਗਾ, ਕਦੀ ਅਸੀਂ ਆਵਾਂਗੇ, ਕਦੀ ਜਾਵਾਂਗੇ। ਇਹ ਗੁਰੂ ਸਾਹਿਬ ਜੀ ਫਰਮਾਉਂਦੇ ਹੈ ਕਿ ਬਗੈਰ ਭਗਤੀ ਦੇ, ਬਗੈਰ ਉਸ ਪਰਮਾਤਮਾ ਦੇ ਨਾਮ ਦੇ, ਹੈ ਪੁਰਸ਼, ਤੇਰੀ ਇਹ ਹਾਲਤ ਹੋਏਗੀ, ਤੇਰਾ ਆਉਣਾ ਜਾਣਾ ਕਦੀ ਮੁੱਕੇਗਾ ਨਹੀਂ। ਲੇਕਿਨ ਆਉਣ ਅਤੇ ਜਾਣ ਵਿੱਚ ਇਤਨਾ ਦੁੱਖ ਹੈ, ਇੱਕ ਮੁਸਲਮਾਨ ਫਕੀਰ ਨੇ ਦੱਸਿਆ ਹੈ, ਜਦੋਂ ਜੀਵ ਪੈਦਾ ਹੁੰਦਾ ਹੈ 1000 ਠੂੰਗੇ ਦੀ ਦਰਦ ਹੁੰਦੀ ਹੈ, ਜਦੋਂ ਇਹ ਦੁਨੀਆ ਤੋਂ ਜਾਂਦਾ ਹੈ 1000 ਠੂੰਗੇ ਦੀ ਦਰਦ ਉਸ ਵਕਤ ਹੁੰਦੀ ਹੈ। ਸੋਚੋ ਤੁਸੀਂ ਕਿ ਇੱਕ ਠੂੰਗਾ ਕਿਸੇ ਨੂੰ ਲੜ ਜਾਏ, ਦਿਨ ਰਾਤ ਆਰਾਮ ਨਹੀਂ ਆਉਂਦਾ, ਅਤੇ ਜਿਹਨੂੰ 1000 ਲੜਦਾ ਹੋਏਗਾ ਉਹਦੀ ਕੀ ਹਾਲਤ ਹੋਏਗੀ? ਲੇਕਿਨ ਦੋਵੇਂ ਵਸਤਾਂ ਐਸੀਆਂ ਪਰਮਾਤਮਾ ਨੇ ਰੱਖੀਆਂ ਨੇ ਕਿ ਕਿਸੇ ਵਸਤਾ ਵਿੱਚ ਆਪਣੇ ਦੁੱਖ ਨੂੰ ਦੱਸ ਨਹੀਂ ਸਕਦਾ, ਨਾ ਪੈਦਾ ਹੋਣ ਦੇ ਵਕਤ
ਤੇ ਨਾ ਇਹ ਜਾਣ ਦੇ ਵਕਤ। ਜਾਣ ਦੇ ਵਕਤ ਵੀ ਇਸ ਦੀ ਪਹਿਲਾਂ ਜ਼ਬਾਨ ਖਿੱਚੀ ਜਾਂਦੀ ਹੈ ਜਿਹੜੇ ਉਹੋ ਜਿਹੇ ਜੀਵ ਨੇ ਅਤੇ ਜਿਹੜੇ ਨਾਮ ਜਪਦੇ ਹੈ, ਈਸ਼ਵਰ ਦੀ ਭਗਤੀ ਕਰਦੇ ਹੈ ਅਤੇ ਨੇਕ ਪਾਕ ਕਰਮ ਕਰਦੇ ਹੈ, ਉਹ ਤਾਂ ਆਖਰ ਦਮ ਤੱਕ ਵੀ ਗੱਲਾਂ ਕਰਦੇ ਜਾਂਦੇ, ਉਹ ਦੱਸਦੇ ਜਾਂਦੇ ਸਭ ਕੁਛ। ਪਰ ਜਿਹਨਾਂ ਨੇ ਖੋਟੇ ਕਰਮ ਕੀਤੇ ਹੈ ਉਹਨਾਂ ਦੀਆਂ ਪਹਿਲੇ ਜ਼ਬਾਨਾਂ ਖਿੱਚੀਆਂ ਜਾਂਦੀਆਂ ਨੇ, ਉਹ ਆਪਣੇ ਦੁੱਖ ਨੂੰ ਦੱਸ ਨਹੀਂ ਸਕਦੇ, ਨਾ ਉਹ ਪੈਦਾ ਹੋਣ ਦੇ ਵਕਤ ਤੇ ਨਾ ਜਾਣ ਦੇ ਵਕਤ। ਹਾਂਜੀ, ਹਰ ਨਾਮ ਕਦੇ ਨਾ ਚੇਤੇ ਓ ਫਿਰ ਆਵਣ ਜਾਣਾ ਹੋਏ, ਗੁਰ ਪ੍ਰਸਾਦੀ ਹਰ ਮਨ ਵਸੇ, ਜਮ ਦੰਦ ਨਾ ਲਾਗੇ ਕੋਏ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਗੁਰ ਪ੍ਰਸ਼ਾਦੀ ਮਨ ਵਸੇ। ਇਹ ਪ੍ਰਸ਼ਾਦੀ ਨਹੀਂ ਕਿ ਜਿਹਨੂੰ ਅਸੀਂ ਆਮ ਲੋਕ ਫੁੱਲੀਆਂ ਪ੍ਰਸ਼ਾਦ ਜਾਂ ਹੋਰ ਕਿਸੇ ਚੀਜ਼ ਨੂੰ ਪ੍ਰਸ਼ਾਦੀ ਸਮਝਦੇ। ਹਜ਼ੂਰ ਇਸ ਦਾ ਅਰਥ ਇਹੀ ਕਰਦੇ ਹੁੰਦੇ ਸੀ, ਪ੍ਰਸ਼ਾਦੀ ਉੱਪਰੋਂ ਜਿਹੜਾ ਸ਼ਬਦ ਆ ਰਿਹਾ, ਜਿਹੜਾ ਸ਼ਬਦ ਆ ਰਿਹਾ ਹੈ, ਅਗਰ ਉਹ ਸਾਡੇ ਅੰਦਰ ਸ਼ਬਦ ਆ ਰਿਹਾ ਹੈ ਤਾਂ ਜਮਦੂਤ ਸਾਡੇ ਨੇੜੇ ਨਹੀਂ ਆਉਣਗੇ। ਜਮਦੂਤ ਸਾਨੂੰ ਕੁਛ ਨਹੀਂ ਕਰ ਸਕਦੇ। ਅਗਰ ਉਹ ਪ੍ਰਸ਼ਾਦੀ ਨਹੀਂ ਤਾਂ ਜ਼ਰੂਰ ਜਮਦੂਤਾਂ ਦੇ ਕਾਬੂ ਅਸੀਂ ਆ ਜਾਵਾਂਗੇ, ਉਹਨਾਂ ਦੀਆਂ ਮਾਰਾਂ ਸਾਨੂੰ ਖਾਣਾ ਪੈਣਗੀਆਂ। ਹਾਂਜੀ, ਗੁਰ ਪ੍ਰਸਾਦੀ ਹਰ ਮਨ ਵਸੇ, ਜਮ ਦੰਡ ਨਾ ਲਾਗੇ ਕੋਏ, ਨਾਨਕ ਸਹਿਜ ਮਿਲ ਰਹੇ, ਕਰਮ ਪ੍ਰਾਪਤ ਹੋਏ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਭਾਈ ਸਹਿਜੇ ਜਿਸ ਤਰ੍ਹਾਂ ਇੱਕ ਫਲ ਦਰਖਤ ਦੇ ਨਾਲ ਲੱਗਾ ਹੁੰਦਾ ਹੈ, ਉਸ ਫਲ ਦੀ ਮਨਿਆਦ ਦੇਖੋ ਤੁਸੀਂ ਕਿ ਉਹਦੇ ਵਿੱਚ ਮਠਿਆਸ ਆਉਣ ਵਾਸਤੇ ਕਿਤਨੀ ਮਨਿਆਦ ਹੈ। ਅਗਰ ਅਸੀਂ ਉਹਨੂੰ ਕੱਚੇ ਨੂੰ ਤੋੜ ਲਈਏ ਉਹਦੇ ਵਿੱਚ ਕੋਈ ਸਵਾਦ ਨਹੀਂ ਹੁੰਦਾ, ਲੇਕਿਨ ਉਹਦੇ ਪੱਕਣ ਵਾਸਤੇ ਕੋਈ ਮਨਿਆਦ ਹੈ। ਉਹ ਸਹਿਜੇ ਸਹਿਜੇ ਉਹਦੇ ਵਿੱਚ ਮਠਿਆਸ ਆ ਜਾਂਦੀ ਹੈ, ਉਹ ਦੇਖਣ ਦੇ ਲਾਇਕ ਖਾਣ ਦੇ ਲਾਇਕ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਫਰਮਾ ਰਹੇ ਹੈ ਕਿ ਜੇ ਯੋਗ ਅਭਿਆਸ ਜਿਹੜਾ ਹੈ ਇਹ ਜਗਦਮ ਦਾ ਕੰਮ ਨਹੀਂ, ਇਹ ਜਲਦਬਾਜ਼ੀ ਦਾ ਕੋਈ ਕੰਮ ਨਹੀਂ। ਸਵਾਮੀ ਜੀ ਮਹਾਰਾਜ ਬਾਣੀ ਜੀ ਫਰਮਾਇਆ ਹੈ, ਲਗਾ ਰਹੋ ਗੁਰ ਸ਼ਰਨ ਮੈਂ, ਸਹਿਜ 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 ਸ਼ਹਿਦ ਮਨ ਮਾਨੇ। ਕਹਿੰਦੇ ਤੂੰ ਸਹਿਜ ਸਹਿਜ ਲਗਾ ਰਹੋ, ਤੂੰ ਹਟੀ ਨਾ, ਤੁਰੀ ਜਾ, ਜੇ ਬੈਠੇਗਾ ਤੇਰਾ ਪੈਂਡਾ ਮੁੱਕੇਗਾ ਨਹੀਂ, ਤੂੰ ਲਗਾ ਰਹੋ, ਇੱਕ ਦਿਨ ਜ਼ਰੂਰ ਤੇਰਾ ਮਨ ਮੰਨ ਜਾਏਗਾ ਔਰ ਤੇਰਾ ਕੰਮ ਬਣ ਜਾਏਗਾ। ਪਰ ਜੇ ਲਗਾ ਰਹੇਗਾ ਤਦ, ਜੇ ਨਹੀਂ ਤਾਂ ਫਿਰ ਮਨ ਦੇ ਕਾਬੂ ਆ ਗਿਆ, ਮਨ ਜਿੱਧਰ ਮਰਜ਼ੀ ਸਾਨੂੰ ਲੈ ਸਕਦਾ ਹੈ, ਜੋ ਮਰਜ਼ੀ ਸਾਡੇ ਪਾਸੋਂ ਕੰਮ ਕਰਾ ਸਕਦਾ ਹੈ।
ਜਦੋਂ ਅਸੀਂ ਕਿਸੇ ਦੇ ਹੱਥ 'ਚ ਚੜ ਜਾਵਾਂਗੇ ਉਹ ਜੋ ਮਰਜ਼ੀ ਸਾਡੇ ਪਾਸੋਂ ਕੰਮ ਕਰਾਏ। ਹਾਂਜੀ ਨਾਨਕ ਸਹਿਜੇ ਮਿਲ ਰਹੇ ਕਰਮ ਪਰਾਪਤ ਹੋਏ। ਕਰਮ ਨੂੰ ਬਣਾਉਣ ਵਾਸਤੇ ਹਰ ਇੱਕ ਮਹਾਤਮਾ ਨੇ ਆਪਣੀ ਜ਼ਿੰਦਗੀ ਨੂੰ ਲਗਾਇਆ। ਕਰਮ ਇਹ ਨਹੀਂ ਕਿ ਇੱਕ ਦਿਨ ਦੇ ਵਿੱਚ ਕਰਮ ਬਣ ਜਾਂਦਾ ਹੈ, ਉਹ ਕਰਮ ਸਾਡਾ ਜਿਹੜਾ ਮਾਲਕ ਦੇ ਨਾਲ ਮਿਲਾਉਣ ਵਾਲਾ ਕਰਮ ਹੈ ਉਹ ਪੂਰੀ ਜ਼ਿੰਦਗੀ ਦਾ ਕੋਰਸ। ਗੁਰੂ ਸਾਹਿਬ ਜੀ ਫਰਮਾ ਰਿਹਾ ਸਹਿਜ ਸਹਿਜ ਲਗਾ ਰਹੋ, ਇੱਕ ਦਿਨ ਤੇਰਾ ਕਰਮ ਜਿਹੜਾ ਬਣ ਜਾਏਗਾ ਉਹ ਤੈਨੂੰ ਪ੍ਰਾਪਤ ਹੋ ਜਾਏਗਾ, ਤੈਨੂੰ ਉਹਦਾ ਫਾਇਦਾ ਮਿਲ ਜਾਏਗਾ। ਹਾਂਜੀ ਨਾਨਕ ਸਹਿਜ ਮਿਲ ਰਹੇ ਕਰਮ ਪ੍ਰਾਪਤ ਹੋਏ। ਮਨ ਮੁਖ ਬੋਲ ਨਾ ਜਾਣਨੀ ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ। ਦੇਖੋ ਬਾਣੀ ਵਿੱਚ ਗੁਰੂ ਸਾਹਿਬ ਜੀ ਸਾਨੂੰ ਕਿਸ ਤਰ੍ਹਾਂ ਸਮਝਾ ਰਹੇ ਹੈ ਕਿ ਇਹ ਇਨਸਾਨ ਤੂੰ ਆਪਣੀ ਬੋਲੀ ਨੂੰ ਵੀ ਬਦਲ। ਹਰ ਇੱਕ ਚੀਜ਼ ਨੂੰ ਬਦਲਣਾ ਪੈਂਦਾ ਹੈ। ਅਸੀਂ ਮਾਲਕ ਦੇ ਘਰ ਜਾਣਾ ਹੈ, ਉਸ ਪਰਮਾਤਮਾ ਦੇ ਨਾਲ ਮਿਲਣਾ ਹੈ ਅਤੇ ਸਾਨੂੰ ਸਭ ਕੁਝ ਬਦਲਣਾ ਹੀ ਪਏਗਾ। ਸੰਤਾਂ ਨੇ ਸਾਨੂੰ ਇਸੇ ਵਾਸਤੇ ਬੜੇ ਪਿਆਰ ਦੇ ਨਾਲ ਕਿਹਾ ਹੈ। ਸਵਾਮੀ ਜੀ ਮਹਾਰਾਜ ਫਰਮਾਉਂਦੇ ਆ ਸਭ ਕੋ ਸੁਖ ਪਜਾ ਤੇਰੇ ਭਲੇ ਕੋ ਕਹੋ। ਸਵਾਮੀ ਜੀ ਮਹਾਰਾਜ ਫਰਮਾਉਂਦੇ ਹੈ ਸਭ ਕੋ ਸੁਖ ਪਹੁੰਚਾ ਤੇਰੇ ਭਲੇ ਕੋ ਕਹੋ। ਮੈਂ ਕਹਿੰਦਾ ਹਾਂ ਕਿ ਤੂੰ ਸਾਰਿਆਂ ਨੂੰ ਸੁਖੀ ਰੱਖ, ਮੈਂ ਤੇਰੇ ਭਲੇ ਦੀ ਗੱਲ ਕਹਿ ਰਿਹਾ। ਹੁਣ ਸਵਾਲ ਪੈਦਾ ਹੋਇਆ ਕਿ ਅਸੀਂ ਕਿਸ ਤਰੀਕੇ ਨਾਲ ਸੁਖੀ ਰੱਖ ਸਕਦੇ ਹਾਂ? ਕੋਈ ਖਾਣੇ ਖਵਾ ਕੇ, ਕੱਪੜੇ ਦੇ ਕੇ, ਪੈਸੇ ਦੇ ਕੇ ਕਿਸ ਤਰੀਕੇ ਨਾਲ ਅਸੀਂ ਕਿਸੇ ਨੂੰ ਸੁਖੀ ਕਰ ਸਕਦੇ ਹਾਂ? ਸਵਾਮੀ ਜੀ ਮਹਾਰਾਜ ਦੂਸਰੀ ਤੁਕ ਦੇ ਵਿੱਚ ਫੈਸਲਾ ਕਰਦੇ ਹੈ ਸਭ ਕੋ ਮਿੱਠਾ ਬੋਲ ਤੇਰੇ ਭਲੇ ਕੋ ਕਹੋ। ਦੇਖੋ ਸੰਤਾਂ ਦੀ ਕਿੱਡੀ ਉੱਚੀ ਫਲਾਸਫੀ ਹੈ, ਕਿਤਨਾ ਸਾਨੂੰ ਉੱਚੇ ਸ਼ਬਦਾਂ ਨਾਲ ਸਮਝਾ ਰਹੇ ਹੈ ਕਿ ਇਹ ਸਭ ਤੋਂ ਉੱਚਾ ਸ਼ਬਦ ਕਿ ਸਭ ਕੋ ਮਿੱਠਾ ਬੋਲ ਤੇਰੇ ਭਲੇ ਕੋ ਕਹੋ। ਇੱਕ ਮਹਾਤਮਾ ਨੇ ਕਿਹਾ ਜਵਾਨ ਸੀਰੀ ਜਗਤ ਜਗੀਰੀ। ਦੇਖੋ ਸੰਤਾਂ ਦਾ ਸਮਝਾਉਣਾ ਕਿਤਨਾ ਉੱਚਾ ਹੈਗਾ ਕਿ ਇਹ ਪੁਰਸ਼ ਤੇਰੀ ਜ਼ਬਾਨ ਦੇ ਵਿੱਚ ਮਠਿਆਸ ਅਤੇ ਪਿਆਰ ਮੁਹੱਬਤ ਹੈ ਅਤੇ ਸਾਰਾ ਜਗਤ ਹੀ ਤੇਰਾ ਜਗੀਰ ਹੈ। ਤੂੰ ਸਾਰਿਆਂ ਨੂੰ ਪਿਆਰਾ ਲੱਗੇਗਾ, ਤੈਨੂੰ ਸਾਰੇ ਪਿਆਰੇ ਲੱਗਣਗੇ। ਜਦ ਤੱਕ ਸਾਡੇ ਵਿੱਚ ਇਹ ਤਰੀਫ ਨਹੀਂ ਆਉਂਦੀ, ਇਹ ਸਾਡੇ 'ਚ ਸਿਫਤਾਂ ਨਹੀਂ ਆਉਂਦੀਆਂ, ਅਸੀਂ ਪਰਮਾਤਮਾ ਦੇ ਰਸਤੇ ਚੱਲ ਨਹੀਂ ਸਕਦੇ। ਪਰਮਾਤਮਾ ਰਸਤਾ ਡਾਂਗਾ ਸੋਟੇ ਨਹੀਂ ਹੈ, ਮੀਣੇ ਤਾਨੇ ਨਹੀਂ ਹੈਗੇ, ਕੋਈ ਭੈੜੇ ਲਫ਼ਜ਼ ਨਹੀਂ ਹੈਗੇ। ਇੱਥੇ ਬੜੇ ਬੜੇ ਮਹਾਤਮਾ ਦੁਨੀਆ ਤੋਂ ਹੋਏ ਜਿਨ੍ਹਾਂ ਨੇ ਆਪਣੇ ਵਕਤ ਪਰਮਾਤਮਾ ਪਾਸੋਂ ਬਹੁਤ ਦੀਨਤਾ ਅਤੇ ਗਰੀਬੀ ਮੰਗੀ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਸ਼ਬਦ ਆਖਰੀ ਤੁਕ ਵਿੱਚ ਫਰਮਾਉਂਦੇ ਹੈ ਨਾਨਕ ਗਰੀਬ
ਟਹਿ ਪਿਆ ਦੁਬਾਰੇ ਹਰ ਮੇਲ ਲਿਓ ਵਡਿਆਈ। ਐ ਮਾਲਕ ਮੈਂ ਗਰੀਬ ਹਾਂ, ਮੈਂ ਤੇਰੇ ਦੁਬਾਰੇ ਡਿੱਗਾ ਹਾਂ, ਤੂੰ ਮੈਨੂੰ ਹਰ ਮੇਲ ਦੇ, ਇਹ ਤੇਰੀ ਵਡਿਆਈ। ਕਿਆ ਗੁਰੂ ਸਾਹਿਬ ਜੀ ਗਰੀਬ ਸਨ? ਉਹ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ, ਪਾਤਸ਼ਾਹ ਦੇ ਪਾਤਸ਼ਾਹ, ਲੇਕਿਨ ਗਰੀਬੀ ਦੇ ਬਿਨਾਂ ਉਹ ਦੌਲਤ ਰਹਿ ਨਹੀਂ ਸਕਦੀ। ਜਦ ਤੱਕ ਦੀਨਤਾ ਗਰੀਬੀ ਵਿੱਚ ਨਹੀਂ ਆਉਂਦਾ, ਇਹਨੇ ਚਿਰ ਉਹ ਨਾਮ ਦੀ ਦੌਲਤ ਨਹੀਂ ਰਹਿ ਸਕਦੀ। ਜਿਉਂ ਜਿਉਂ ਡਾਲੀ ਪੱਗ ਪਰੇ ਤਿਉਂ ਤੂੰ ਨੀਵੀਂ ਹੋ। ਕਿਸੇ ਦਰਖਤ ਨੂੰ ਫਲ ਪੈਂਦਾ ਏ, ਉਹ ਦਰਖਤ ਨੀਵਾਂ ਹੋ ਜਾਂਦਾ ਏ, ਚੁੱਕ ਜਾਂਦਾ ਏ, ਫਲ ਖੁਦ ਬਾ ਖੁਦ ਉਸ ਨੂੰ ਨੀਵਾਂ ਕਰ ਦਿੰਦਾ ਏ। ਜਿਸ ਨੂੰ ਰਾਮ ਨਾਮ ਦਾ ਫਲ ਪੈ ਜਾਏਗਾ, ਚਾਹੇ ਉਹ ਪਾਤਸ਼ਾਹ ਹੋਏਗਾ, ਚਾਹੇ ਸ਼ਾਹੂਕਾਰ ਹੋਏਗਾ, ਚਾਹੇ ਕੋਈ ਗਰੀਬ ਹੋਏਗਾ, ਉਸ ਨੂੰ ਵੀ ਨੀਵਾਂ ਹੋਣਾ ਹੀ ਪਏਗਾ। ਕਿਉਂ? ਰਾਮ ਨਾਮ ਦਾ ਫਲ ਜਿਹੜਾ ਕੁਦਰਤੀ ਨੀਵਾਂ ਕਰ ਦੇਗਾ, ਉੱਥੇ ਹੰਕਾਰ ਨਹੀਂ ਕਰਨਾ ਪਏਗਾ, ਨਾ ਉਹ ਹੰਕਾਰੀਆਂ ਦੇ ਪਾਸ ਰਹਿੰਦਾ ਏ, ਤੇ ਨਾ ਇਹ ਹੰਕਾਰ ਨੂੰ ਮਨਜ਼ੂਰ ਕਰਦਾ ਏ। ਕਬੀਰ ਸਾਹਿਬ ਜੀ ਮਹਾਰਾਜ ਫਰਮਾਉਂਦੇ ਹੈ, ਕੀਆ ਕਰਾਇਆ ਸਭ ਗਿਆ ਜਬ ਆਇਆ ਹੰਕਾਰ। ਕਬੀਰ ਸਾਹਿਬ ਜੀ ਫਰਮਾਉਂਦੇ ਹੈ, ਐ ਪੁਰਸ਼ ਤੂੰ ਦਾਨ ਪੁੰਨ ਕਰ, ਤੀਰਥ ਕਰ, ਤਪੱਸਿਆ ਕਰ, ਲੇਕਿਨ ਜਦ ਤੇਰੇ ਵਿੱਚ ਹੰਕਾਰ ਆਏਗਾ, ਉਸ ਵਕਤ ਕੁਛ ਨਹੀਂ ਰਹੇਗਾ, ਉਸ ਵਕਤ ਤੇਰੀ ਤਪੱਸਿਆ ਵੀ ਖਤਮ ਹੋ ਜਾਏਗੀ, ਤੇਰੇ ਦਾਨ ਪੁੰਨ ਵੀ ਖਤਮ ਹੋ ਜਾਣਗੇ, ਤੇਰੀ ਤੀਰਥ ਯਾਤਰਾ ਵੀ ਖਤਮ ਹੋ ਜਾਏਗੀ। ਹੰਕਾਰਿਆ ਸੋ ਮਾਰਿਆ। ਫਕੀਰਾਂ ਨੇ ਹੰਕਾਰ ਨਹੀਂ ਕੀਤਾ, ਫਕੀਰਾਂ ਨੇ ਦਿਨ ਰਾਤ ਉਸ ਪਰਮਾਤਮਾ ਦੇ ਅੱਗੇ ਆਪਣੀ ਝੋਲੀ ਹੀ ਫਲਾਈ ਰੱਖੀ ਹੈ, ਤੇ ਉਸ ਦੇ ਮੰਗਤ ਹੀ ਬਣੇ ਰਹੇ ਹੈ ਕਿ ਐ ਮਾਲਕ ਅਸੀਂ ਤੇਰੇ ਮੰਗਤ ਹਾਂ, ਤੇਰੇ ਦੁਬਾਰੇ ਦੇ ਮੰਗਤ ਹਾਂ, ਤੂੰ ਸਾਡੇ ਤੇ ਦਇਆ ਕਰ। ਉਹਨਾਂ ਕਦੇ ਵੀ ਆਪਣੇ ਆਪ ਦਾ ਮਾਣ ਨਹੀਂ ਕੀਤਾ, ਤੇ ਨਾ ਹੀ ਫਕੀਰ ਆਪਣੇ ਸਿੱਖ ਦਾ ਮਾਣ ਕਰਨ ਦਿੰਦੇ ਹੈ। ਜਿਸ ਨੂੰ ਕੁਛ ਦੇਣਾ ਚਾਹੁੰਦੇ ਹੈ ਉਹਦੇ ਮਾਣ ਨੂੰ ਖਤਮ ਕਰਦੇ ਹੈ। ਕਈ ਵਾਰ ਦੱਸਿਆ ਹੈ, ਨਿਜ਼ਾਮੁਦੀਨ ਹੌਲੀਆ, ਮੀਰ ਖਿਸਰੋ ਉਸ ਦਾ ਸਿੱਖ ਸੀ, ਮੀਰ ਖਿਸਰੋ ਸੱਠ ਊਟ ਲਦੇ ਲਦਾਏ ਆ ਰਿਹਾ ਸੀ, ਸੱਠ ਊਟ ਉਸਦੇ ਪਾਸ ਸਨ। ਨਿਜ਼ਾਮੁਦੀਨ ਹੌਲੀਏ ਦੇ ਪਾਸੋਂ ਕੋਈ ਬੰਦਾ ਆਇਆ ਤੋਂ ਮਾਇਆ ਮੰਗਣ ਵਾਸਤੇ ਸੀ, ਪਰ ਉਹਨਾਂ ਨੇ ਆਪਣੀ ਜੁੱਤੀ ਦੇ ਦਿੱਤੀ ਕਿ ਮੇਰੇ ਪਾਸ ਮਾਇਆ ਨਹੀਂ, ਇਹ ਮੇਰੀ ਜੁੱਤੀ ਲੈ ਜਾ। ਜਦੋਂ ਲੈ ਕੇ ਗਿਆ, ਜਿਸ ਰਸਤੇ ਉਹ ਜਾ ਰਿਹਾ ਸੀ, ਅੱਗੋਂ ਮੀਰ ਖਿਸਰੋ ਵੀ ਆ ਰਿਹਾ ਸੀ, ਤੇ ਮੀਰ ਖਿਸਰੋ ਨੂੰ ਇੰਨੀ ਖੁਸ਼ੀ ਆ ਰਹੀ ਸੀ ਕਿ ਜਿਸ ਦਾ ਕੋਈ ਅੰਦਾਜ਼ਾ ਨਹੀਂ। ਤੇ ਮੀਰ ਖਿਸਰੋ ਨੇ ਇਹ ਸੋਚਿਆ ਕਿ ਚਾਹੇ ਮੇਰਾ ਜਾਨੇ ਮੁਰਸ਼ਿਦ ਇੱਧਰ ਆ ਰਿਹਾ ਹੈ, ਤੇ ਚਾਹੇ ਮੁਰਸ਼ਿਦ ਦੇ ਪਾਸੋਂ ਕੋਈ ਬੰਦਾ ਆ ਰਿਹਾ ਹੈ, ਇਹ ਸਭ ਕੁਝ ਪਿਆਰ ਦਾ। ਜਿਹਦੇ ਅੰਦਰ ਪਿਆਰ ਹੈ, ਹਜ਼ੂਰ ਫਰਮਾਉਂਦੇ ਹੁੰਦੇ ਸੀ, ਉਸ ਜੁੱਤੀ ਦੇ ਵਿੱਚੋਂ ਖੁਸ਼ਬੋਈ ਆ ਰਹੀ ਸੀ, ਹਜ਼ੂਰ ਫਰਮਾਉਂਦੇ ਹੁੰਦੇ ਸੀ, ਖੁਸ਼ਬੋਈ ਵਾਲਾ ਨੱਕ ਬਿਰਲਾ ਹੀ ਹੁੰਦਾ ਹੈ।
ਕਿਉਂਕਿ ਉਹ ਪਿਆਰ ਹੈ। ਜਦੋਂ ਉਹ ਬੰਦਾ ਕੋਲੋਂ ਦੀ ਲੰਘ ਗਿਆ ਤਾਂ ਖੁਸ਼ਬੂ ਹੀ ਖਤਮ ਹੋ ਗਈ ਅਤੇ ਖੁਸ਼ੀ ਵੀ ਖਤਮ ਹੋ ਗਈ। ਅਤੇ ਉਸ ਵਕਤ ਮੀਰ ਖਿਸਰੋ ਨੇ ਕਿਹਾ, ਭਾਈ ਤੂੰ ਕਿੱਥੋਂ ਆਇਆ? ਕਹਿੰਦਾ, ਮੈਂ ਨਿਜ਼ਾਮੋਦੀਨ ਹੌਲੀਏ ਦੇ ਪਾਸੋਂ ਆਇਆ। ਕੁਛ ਲਿਆਇਆ ਹੈ? ਹਾਂਜੀ, ਇਹ ਜੁੱਤੀ ਟੁੱਟੇ ਜਿਹੇ ਛਿੱਤਰ ਮਿਲੇ ਨੇ। ਤੂੰ ਦੇਣੇ ਹੈ? ਹਾਂਜੀ, ਮੈਂ ਦੇ ਹੀ ਦੇਣੀ ਹੈ, ਮੈਂ ਕੀ ਕਰਨੇ ਆ। ਉਹਨੂੰ ਕੀ ਕਦਰ ਸੀ? ਇੱਕ ਊਠ ਰੱਖਿਆ, ਇੱਕ ਕੱਟ ਸੱਠ ਊਠ ਦੇ ਦਿੱਤੇ, ਲੱਦੇ ਲਦਾਏ ਦੇ ਦਿੱਤੇ। ਤੁਸੀਂ ਸੋਚ ਕਰੋ, ਇਹ ਕੱਟ ਸੱਠ ਊਠ ਲੱਦੇ ਲਦਾਏ ਇੱਕ ਟੁੱਟੇ ਛਿੱਤਰਾਂ ਦੇ ਵਾਸਤੇ, ਮੁਰਸ਼ਦ ਦੇ ਛਿੱਤਰਾਂ ਵਾਸਤੇ ਦੇ ਦਿੱਤੇ, ਔਰ ਮੁਰਸ਼ਦ ਦੇ ਛਿੱਤਰ ਉਹ ਜੁੱਤੀ ਲੈ ਲਈ। ਕਿਤਨਾ ਉਹਦਾ ਪਿਆਰ ਸੀ, ਕਿਤਨਾ ਮੁਰਸ਼ਦ 'ਤੇ ਵਿਸ਼ਵਾਸ ਸੀ। ਦਿਲ ਦੇ ਵਿੱਚ ਕਈ ਬਲਬਲੇ ਆਏ ਕਿ ਮੈਂ ਮੁਰਸ਼ਦ ਦੇ ਅੱਗੇ ਰੱਖਾਂਗਾ, ਜਾ ਕੇ ਦਿਆਂਗਾ, ਮੁਰਸ਼ਦ ਖੁਸ਼ ਹੋਏਗਾ ਕਿ ਮੈਂ ਸਾਰੀ ਜਾਇਦਾਦ ਇੱਕ ਜੁੱਤੀ ਦੇ ਵਾਸਤੇ ਦੇ ਦਿੱਤੀ ਹੈ। ਜਦੋਂ ਨਿਜ਼ਾਮੋਦੀਨ ਹੌਲੀਏ ਦੇ ਅੱਗੇ ਜਾ ਕੇ ਜੁੱਤੀ ਰੱਖੀ, ਪੁੱਛਿਆ ਕਿਤਨੇ ਦੀ ਲੈਂਦੀ ਆ? ਕਹਿੰਦਾ, ਜੀ ਇੱਕ ਘੜ ਸੱਠ ਊਠ ਦਿੱਤੇ ਹੈ, ਇੱਕ ਊਠ ਮੈਂ ਰੱਖਿਆ, ਸੱਠ ਊਠ ਸੀ ਮੇਰੇ ਪਾਸ। ਨਿਜ਼ਾਮੋਦੀਨ ਹੌਲੀਏ ਨੇ ਕਿਹਾ ਕਿ ਤੂੰ ਬਹੁਤ ਸਸਤੀ ਜੁੱਤੀ ਲਿਆਇਆ ਹੈ, ਇਹ ਜੁੱਤੀ ਬੜੀ ਮਹਿੰਗੀ ਸੀ, ਇਹ ਬਹੁਤ ਮਹਿੰਗੀ ਸੀ, ਤੂੰ ਬੜੀ ਸਸਤੀ ਲਿਆਇਆ। ਅਤੇ ਮੀਰ ਖਿਸਰ ਦਾ ਮਾਣ ਖਤਮ ਹੋ ਗਿਆ। ਦਿਲ ਵਿੱਚ ਜਿਹੜਾ ਥੋੜ੍ਹਾ ਬਹੁਤਾ ਮਾਣ ਸੀ ਕਿ ਮੈਂ ਜੁੱਤੀ ਲਈ ਹੈ, ਇੰਨਾ ਕੁਛ ਦਿੱਤਾ ਹੈ, ਅਤੇ ਸੋਚਿਆ ਮੁਰਸ਼ਦ ਨੇ ਤਾਂ ਮੰਨਿਆ ਹੀ ਨਹੀਂ, ਮੁਰਸ਼ਦ ਨੇ ਤਾਂ ਮੰਨਿਆ ਹੀ ਨਹੀਂ ਕਿ ਜੁੱਤੀ ਮਹਿੰਗੀ ਸੀ, ਤੂੰ ਸਸਤੀ ਲਿਆਇਆ, ਕੁਛ ਵੀ ਨਹੀਂ ਦਿੱਤਾ ਤੂੰ ਹਮੇਸ਼ਾ ਵਾਸਤੇ। ਸਿੱਖ ਨੂੰ ਜੋ ਫਕੀਰ ਕੁਛ ਦਿੰਦੇ ਹੈ ਤਾਂ ਪਹਿਲਾਂ ਉਸਨੂੰ ਸਾਫ਼ ਕਰਦੇ, ਉਹਦੇ ਵਿੱਚੋਂ ਮਾਣ ਤਰਾਣ ਕੱਢਣ ਦੀ ਕੋਸ਼ਿਸ਼ ਕਰਦੇ, ਤਦ ਉਹ ਕੁਛ ਨਾ ਕੁਛ ਉਹ ਆਪਣੇ ਉਸ ਕਮਾਈ ਦੇ ਵਿੱਚੋਂ ਕੁਛ ਦਿੰਦੇ ਹੈ, ਨਹੀਂ ਤਾਂ ਨਹੀਂ ਦਿੰਦੇ। ਹਜ਼ੂਰ ਫਰਮਾਉਂਦੇ ਹੁੰਦੇ ਸੀ ਕਿ ਸ਼ੇਰਨੀ ਦਾ ਦੁੱਧ ਸੋਨੇ ਦੇ ਭਾਂਡੇ 'ਚ ਰਹਿੰਦਾ ਹੈ, ਕੱਚਿਆਂ ਭਾਂਡਿਆਂ 'ਚ ਨਹੀਂ ਰਹਿ ਸਕਦਾ। ਉਹ ਦੌਲਤ ਜਿਹੜੀ ਹੈ ਉਹ ਕੱਚੇ ਭਾਂਡੇ 'ਚ ਨਹੀਂ ਰਹਿ ਸਕਦੀ, ਕੱਚੇ ਹਿਰਦੇ ਵਿੱਚ ਨਹੀਂ ਰਹਿ ਸਕਦੀ, ਉਹ ਮਜ਼ਬੂਤ ਹਿਰਦੇ ਵਿੱਚ ਰਹੇਗੀ। ਹਜ਼ਰਤ ਬਹੁ ਸਾਹਿਬ ਨੇ ਬਾਣੀ 'ਚ ਫਰਮਾਇਆ, ਆਸ਼ਕ ਹੋਵੇ ਜੇ ਇਸ਼ਕ ਕਮਾਵੇ, ਦਿਲ ਰੱਖੇ ਬਾਂਗ ਪਹਾੜਾਂ ਹੂ, ਸੌ ਸੌਲਾ ਮੇ ਲੱਖ ਲੱਖ ਤਾਨੇ, ਕਰ ਜਾਣੇ ਬਾਗ ਬਹਾਰਾਂ ਹੂ। ਹਜ਼ਰਤ ਬਹੁ ਸਾਹਿਬ ਜੀ ਫਰਮਾਉਂਦੇ ਹੈ, ਭਾਈ ਜੇ ਆਸ਼ਕ ਹੋਵੇ ਪਰਮਾਤਮਾ ਦਾ ਤਾਂ ਇਸ਼ਕ ਨੂੰ ਕਮਾਵੇ ਉਸ ਮਾਲਕ ਬਾਗ ਬਹਾਰਾਂ ਸਮਝੇਗਾ ਕਿ ਕੁਛ ਵੀ ਨਹੀਂ। ਇਤਨਾ ਮਜ਼ਬੂਤ ਹਿਰਦਾ ਜਦੋਂ ਹੋਏਗਾ ਉਸ ਵਕਤ ਉਹ ਰਹਿਮਤ ਦਾ ਮੀਂਹ ਪੈਂਦਾ ਹੈ, ਉਹ ਬੂੰਦ ਕੋਈ ਠਹਿਰਦੀ ਅੰਦਰ, ਨਹੀਂ ਤਾਂ ਨਹੀਂ ਠਹਿਰਦੀ। ਹਾਂਜੀ, ਮਨ ਮੁਖ ਬੋਲੇ ਨਾ ਜਾਣੀ, ਉਹਨਾਂ ਅੰਦਰ ਕੰਮ ਕ੍ਰੋਧ ਅਹੰਕਾਰ, ਉਹ ਥਾਂ
ਉਹਨਾਂ ਅੰਤਰ ਲੋਭ ਵਿਕਾਰ। ਗੁਰੂ ਸਾਹਿਬ ਜੀ ਮਨਮੁਖ ਦੇ ਬਾਰੇ ਫਰਮਾ ਰਹੇ ਹੈ ਕਿ ਮਨਮੁਖ ਜੀਵ ਕੋਈ ਥਾਂ ਖਤਾਂ ਨਹੀਂ ਦੇਖਦਾ, ਉਹਦੇ ਅੰਦਰ ਲੋਭ ਵਿਕਾਰ, ਉਹ ਕੁਛ ਨਹੀਂ ਦੇਖਦਾ ਕਿ ਮੇਰਾ ਭਰਾ ਹੈ, ਭਾਈ ਹੈ, ਸੱਜਣ ਹੈ, ਮਿੱਤਰ ਹੈ, ਕੌਣ ਹੈ ਤੇ ਕੌਣ ਨਹੀਂ। ਉਹ ਆਪਣਾ ਲੋਭ ਕਰਨ ਦੀ ਕੋਸ਼ਿਸ਼ ਕਰਦਾ ਹੈ। ਮੈਂ ਕਈ ਵਾਰ ਇਹ ਸਾਖੀ ਸੁਣਾਈ ਹੈ ਕਿ ਜੰਮੂ ਇੱਕ ਲੜਕਾ ਰਾਤ ਜੂਆ ਖੇਲ ਕੇ, ਕੁਛ ਸਾਲ ਹੋਏ ਪਹਿਲਾਂ, 3,000 ਰੁਪਇਆ ਜਿੱਤ ਕੇ ਉਹ ਆਇਆ ਆਪਣੀ ਭੈਣ ਦੇ ਘਰ, ਦੂਸਰੇ ਮਹੱਲੇ ਭੈਣ ਦਾ ਘਰ ਸੀ। ਆਉਂਦਿਆਂ ਉਸਨੇ ਆਪਣੀ ਭੈਣ ਨੂੰ ਦੱਸ ਦਿੱਤਾ ਕਿ ਮੈਂ 3,000 ਰੁਪਇਆ ਜਿੱਤ ਕੇ ਲਿਆ। ਨੀਂਦਰਾ ਸੀ, ਸੌਂ ਗਿਆ। ਭੈਣ ਨੇ ਆਪਣੇ ਘਰ ਵਾਲੇ ਨਾਲ ਸਲਾਹ ਕੀਤੀ ਕਿ ਇਹਨੂੰ ਮਾਰ ਦੇਈਏ ਕਿਸੇ ਤਰੀਕੇ ਨਾਲ, ਪਤਾ ਵੀ ਨਾ ਲੱਗੇ, ਮਾਰ ਵੀ ਦੇਈਏ ਤੇ ਰੁਪਈਏ ਲੈ ਲਈਏ। ਦੇਖੋ ਭੈਣ ਤੇ ਭਰਾ ਦਾ ਨਾਤਾ ਜਿਹੜਾ ਕਿੱਡਾ ਉੱਚਾ ਹੁੰਦਾ ਹੈ, ਇਹ ਕਿਤੇ ਬਾਰੰਬਾਰ ਲੱਭਦੇ ਹੈ। ਮਗਰ ਲੋਭ ਜਿਹੜਾ, ਲੋਭ ਕਿਸੇ ਦਾ ਸੱਕਾ ਨਹੀਂ ਹੈ, ਇਹ ਕਿਸੇ ਦਾ ਵੀ ਸੱਕਾ ਨਹੀਂ। ਉਹਦੀ ਛਾਤੀ ਤੇ ਬੈਠ ਕੇ ਰੂੰ ਲੈ ਕੇ ਉਹਦੇ ਮੂੰਹ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ, ਉਹਦਾ ਸਾਹ ਬੰਦ ਹੋ ਗਿਆ, ਬੇਹੋਸ਼ ਹੋ ਗਿਆ। ਦੂਸਰੇ ਮਹੱਲੇ ਉਸਦੇ ਪੇਕੇ ਨੂੰ ਉੱਥੇ ਚਲਾ ਗਈ ਰੋਂਦੀ ਪਿੜਦੀ, ਪਤਾ ਨਹੀਂ ਭਰਾ ਰਾਤੀ ਕਿਤੋਂ ਆਇਆ ਹੈ, ਘਰ ਕੀ ਖਾ ਕੇ ਆਇਆ ਹੈ। ਉਹ ਸੁੱਤਾ ਹੀ ਸੌਂ ਗਿਆ। ਸੱਚੀ ਹੋਣ ਲੱਗੀ, ਉਹਦੀ ਮਾਂ ਆਈ, ਉਹਨੇ ਮੂੰਹ 'ਤੇ ਹੱਥ ਫੇਰਿਆ, ਉਹ ਇੱਕ ਲੋਲ ਜੀ ਬਾਹਰ ਨਿਕਲੀ, ਉਹ ਖਿੱਚਦਿਆਂ ਖਿੱਚਦਿਆਂ ਰੂੰ ਬਾਹਰ ਆ ਗਏ, ਉਹਦੀਆਂ ਅੱਖਾਂ ਖੁੱਲ੍ਹ ਗਈਆਂ, ਸਾਹ ਬਾਹਰ ਆ ਗਿਆ। ਮਾਂ ਨੇ ਪੁੱਛਿਆ ਕਿ ਪੋਤੇ ਕੀ ਗੱਲ ਹੈ? ਕਹਿੰਦਾ ਭੈਣ ਨੂੰ ਪੁੱਛ, ਇਹ ਜੋ ਕਾਰਾ ਭੈਣ ਦਾ, ਭੈਣ ਨੂੰ ਪੁੱਛੋ। ਜੋ ਕੁਛ ਬਾਣੀ ਵਿੱਚ ਗੁਰੂ ਸਾਹਿਬ ਜੀ ਫਰਮਾ ਰਹੇ ਹੈ, ਕਿਉਂਕਿ ਵਰਤਮਾਨ ਹੈ, ਸੰਤਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਕੁਛ ਵੀ ਲੋਭੀ ਪੁਰਸ਼ ਕਰਦਾ ਹੈ, ਇਹ ਥਾਂ ਕਥਾਂ ਨਹੀਂ ਦੇਖਦਾ, ਇਹ ਆਪਣਾ ਪਰਾਇਆ ਨਹੀਂ ਦੇਖਦਾ, ਆਪਣੇ ਲੋਭ ਨੂੰ ਪੂਰਾ ਕਰਨ ਵਾਸਤੇ ਇਹ ਨਾ ਸੱਜਣ ਮਿੱਤਰ ਦੇਖਦਾ ਹੈ, ਨਾ ਭਰਾ ਭਾਈ ਦੇਖਦਾ ਹੈ, ਨਾ ਮਾਤਾ ਪਿਤਾ ਦੇਖਦਾ ਹੈ, ਇਹ ਕੁਛ ਨਹੀਂ ਦੇਖਦਾ, ਆਪਣਾ ਲੋਭ ਪੂਰਾ ਕਰਦਾ ਹੈ। ਪਰ ਸੰਤ ਕੀ ਕਹਿੰਦੇ ਹੈ ਕਿ ਭਾਈ ਇਹ ਤੇਰੇ ਸਾਥ ਕੁਛ ਨਹੀਂ ਜਾਣਾ, ਇਹ ਲੋਭ ਜਿਹੜਾ ਇਹ ਕੁੱਤੇ ਦੀ ਮਿਸਾਲ ਦੇ ਕੇ ਸਮਝਾਇਆ ਹੈ ਕਿ ਲੋਭ ਜਿਹੜਾ ਇਹ ਸਵਾਨ ਹੈ, ਕੁੱਤਾ, ਇਹ ਹਮੇਸ਼ਾ ਹੀ ਜੂਠਾ ਰਹਿੰਦਾ ਹੈ, ਅਤੇ ਲੋਭੀ ਬੰਦਾ ਹਮੇਸ਼ਾ ਹੀ ਲੋਭ ਦੇ ਵਿੱਚ ਰਹਿੰਦਾ ਹੈ। ਇੱਕ ਕੁੱਤੇ ਦੀ ਮਿਸਾਲ ਦਿੱਤੀ ਗਈ ਹੈ, ਅਤੇ ਕੁੱਤੇ ਵਾਂਗਰ ਜਿਸ ਤਰ੍ਹਾਂ ਕੁੱਤਾ ਜੂਠਾ ਰਹਿੰਦਾ ਹੈ ਹਮੇਸ਼ਾ, ਇਸੇ ਤਰ੍ਹਾਂ ਲੋਭੀ ਬੰਦਾ ਰਹਿੰਦਾ ਹੈ। ਹਾਂਜੀ, ਓ ਥਾਉ ਕੁਥਾਉ ਨਾ ਜਾਣਨੀ, ਉਹਨਾਂ ਅੰਤਰ ਲੋਭ ਵਿਕਾਰ। ਉਹ ਆਪਣੇ ਸੁਆਏ ਆਏ ਬਹਿ ਗੱਲਾਂ ਕਰੇ, ਉਹਨਾਂ ਮਾਰੇ ਜੰਮ ਜੰਦਾਰ।
ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਉਹ ਜੋ ਕੁਛ ਵੀ ਕਰਦਾ ਹੈ ਉਹ ਕਹਿੰਦਾ ਹੈ ਕਿ ਜੋ ਕੁਛ ਮੈਂ ਕਹਿੰਦਾ ਸੋਹੀ ਠੀਕ ਹੈ, ਜੋ ਮੈਂ ਕਰਦਾ ਸੋਹੀ ਠੀਕ ਹੈ। ਉਹ ਕਿਸੇ ਦੀ ਗੱਲ 'ਤੇ ਇਤਬਾਰ ਨਹੀਂ ਕਰਦਾ, ਕਿਸੇ ਦੀ ਗੱਲ ਨੂੰ ਸੱਚੀ ਨਹੀਂ ਸਮਝਦਾ। ਜੋ ਆਪ ਕਹਿੰਦਾ ਸੋ ਕਹਿੰਦਾ ਮੈਂ ਹੀ ਠੀਕ ਹਾਂ। ਪਰ ਇੱਕ ਦਿਨ ਮੌਤ ਦਾ ਵਕਤ ਆ ਜਾਂਦਾ ਹੈ, ਜਮਦੂਤ ਆ ਕੇ ਉਸ ਨੂੰ ਹਥਕੜੀਆਂ ਲਾ ਲੈਂਦੇ ਨੇ, ਕੁੱਟਮਾਰ ਕਰਦੇ ਨੇ ਔਰ ਆਪਣੀ ਦਰਗਾਹ ਵਿੱਚ ਲੈ ਜਾਂਦੇ, ਧਰਮਰਾਜ ਦੇ ਪੇਸ਼ ਕਰ ਦਿੰਦੇ ਹੈ। ਧਰਮਰਾਜ ਉਸ ਦੇ ਕਰਮ ਦੇਖ ਕੇ ਉਸ ਨੂੰ ਸਜ਼ਾ ਦੇ ਦਿੰਦਾ ਹੈ, 84 ਵਿੱਚ ਭੇਜ ਦਿੰਦਾ ਹੈ। 84 ਦੇ ਕੁੱਤੇ ਬਿੱਲੇ ਕੀੜੇ ਮਕੌੜੇ ਪਸ਼ੂ ਪਰਿੰਦੇ ਉਸ ਨੂੰ ਬਣ, ਕਈ ਜਨਮਾਂ ਤੇ ਆਉਣਾ ਪੈਂਦਾ ਹੈ। ਇੱਕ ਜਨਮ ਦਾ ਅਸੀਂ ਦੁੱਖ ਨਹੀਂ ਚੱਲਦੇ ਔਰ ਫਿਰ ਕਈਆਂ ਜਨਮਾਂ ਦਾ ਦੁੱਖ ਆਉਂਦਾ ਹੈ। ਇਤਨੇ ਇਤਨੇ ਭਿਆਨਕ ਜਨਮ, ਇਤਨਾ ਇਤਨਾ ਦੁੱਖ ਆਉਂਦਾ ਹੈ। ਬਾਣੀ 'ਚ ਲਿਖਿਆ ਹੈ ਕਿ ਕਦੀ ਤੈਨੂੰ ਬਿਸ਼ਟੇ ਦੇ ਕੀੜੇ ਵੀ ਬਣਨਾ ਪਏਗਾ। ਕਿੱਥੇ ਮਨੁੱਖਾ ਜਨਮ ਔਰ ਕਿੱਥੇ ਬਿਸ਼ਟੇ ਦਾ ਕੀੜਾ, ਕਿਤਨਾ ਦੁੱਖ ਹੈ। ਲੇਕਿਨ ਇਹ ਇਨਸਾਨ, ਮੈਂ ਕਈ ਵਾਰ ਵਿਚਾਰ ਕੀਤੀ ਹੈ ਕਿ ਵੇਦਾਂ ਵਾਲੇ ਵੇਦ ਪੜ੍ਹ ਰਹੇ ਹੈ, ਕੁਰਾਨ ਵਾਲੇ ਕੁਰਾਨ ਪੜ੍ਹ ਰਹੇ ਹੈ, ਅੰਜੀਲ ਵਾਲੇ ਅੰਜੀਲ ਪੜ੍ਹ ਰਹੇ ਹੈ, ਗ੍ਰੰਥ ਪੋਥੀਆਂ ਪੜ੍ਹ ਰਹੇ ਹੈ, ਗੀਤਾ ਵਾਲੇ ਗੀਤਾ ਪੜ੍ਹ ਰਹੇ ਹੈ, ਲੇਕਿਨ ਇੱਕ ਲਫ਼ਜ਼ ਵੀ ਅੰਦਰ ਨਹੀਂ ਜਾਂਦਾ, ਕੋਈ ਲਫ਼ਜ਼ ਅੰਦਰ ਨਹੀਂ ਵੜਦਾ। ਇੱਕ ਕੰਨ ਅਸੀਂ ਸੁਣਦੇ ਹਾਂ, ਦੂਸਰੇ ਅਸੀਂ ਲੰਘਾ ਦਿੰਦੇ ਹਾਂ। ਬਾਣੀ 'ਚ ਦੱਸਿਆ ਗੁਰੂ ਸਾਹਿਬ ਨੇ, ਸਤਸੰਗ ਸਤਿਗੁਰ ਕਿਆ ਕਰੇ ਜੋ ਸਿੱਖਣ ਵਾਏ ਚੂਕ, ਅੰਧੇ ਏਕ ਨਾ ਲੱਗੀ ਜਿਉਂ ਬਾਂਸ ਵਜਾਈ ਫੂਕ। ਉੱਥੇ ਸਤਿਗੁਰ ਕੀ ਕਰੇਗਾ ਜਾਂ ਸਤਸੰਗ ਕੀ ਕਰੇਗਾ ਜਦ ਸਿੱਖ ਦੇ ਅੰਦਰ ਇੱਕ ਲਫ਼ਜ਼ ਵੀ ਨਹੀਂ ਵੜਦਾ। ਜੇ ਬਾਂਸ ਨੂੰ ਫੂਕ ਮਾਰੋ ਦੂਸਰੇ ਪਾਸੇ ਹਵਾ ਨਿਕਲ ਜਾਂਦੀ ਹੈ, ਇਹ ਹਾਲਤ ਹੋ ਜਾਂਦੀ। ਇਹਦੇ ਅੰਦਰ ਕੋਈ ਨਾ ਕੋਈ ਬਾਣੀ ਦਾ ਲਫ਼ਜ਼ ਵੜਨਾ ਚਾਹੀਦਾ, ਸਮੇਂ ਪਰ ਪਤਾ ਲੱਗੇਗਾ ਇਸ ਦਾ, ਸਮੇਂ ਪਰ ਇਸ ਦਾ ਪਤਾ ਲੱਗੇਗਾ ਕਿ ਕੀ ਫਾਇਦਾ ਹੈ। ਅਸੀਂ ਸੁਣਦੇ ਹਾਂ ਬਸ ਦੂਸਰੇ ਪਾਸੇ ਲੰਘਾ ਦਿੰਦੇ ਹਾਂ। ਮਨ ਚੰਟਾਲ ਸਾਡੇ ਅੰਦਰ ਐਸਾ ਬੈਠਾ ਹੈ ਜਿਹੜਾ ਬਿਲਕੁਲ ਸਫਾਈ ਕਰ ਦਿੰਦਾ ਸਾਡੀ, ਸਾਨੂੰ ਕੋਈ ਅਸਰ ਨਹੀਂ ਹੁੰਦਾ। ਸਾਨੂੰ ਸਤਸੰਗ ਦਾ ਜਾਂ ਬਾਣੀਆਂ ਸੁਣਨ ਦਾ ਇਹੀ ਫਾਇਦਾ ਹੈ ਕਿ ਅਸੀਂ ਕੁਛ ਨਾ ਕੁਛ ਆਪਣੇ ਅੰਦਰ ਬਿਠਾਈਏ। ਜੇ ਡਾਕਟਰ ਦੀ ਦਵਾਈ ਅੰਦਰ ਨਹੀਂ ਜਾਏਗੀ ਤਾਂ ਸਾਡੀ ਬਿਮਾਰੀ ਕਿੱਦਾਂ ਦੂਰ ਹੋਏਗੀ। ਕਈ ਵਾਰ ਦੱਸਿਆ ਲੁਕਮਾਨ ਕੀਮ, ਪਾਤਸ਼ਾਹ ਦੇ ਲੜਕੇ ਨੂੰ ਦਸਤ ਲੱਗੇ, ਲੁਕਮਾਨ ਕੀਮ ਨੇ 3 ਪੁੜੀਆਂ ਦਵਾਈ ਦਿੱਤੀਆਂ ਪਰ ਲੜਕਾ ਮਰ ਗਿਆ। ਜਦੋਂ ਲੜਕਾ ਮਰ ਗਿਆ, ਲੁਕਮਾਨ ਕੀਮ ਨੇ ਆਪਣੀਆਂ ਦਵਾਈਆਂ ਵਾਲਾ ਥੈਲਾ ਲਿਆ ਤੇ ਕਹਿੰਦਾ ਇਹ ਦਰਿਆ 'ਚ ਰੋੜ ਦਿੰਦਾ ਹਾਂ, ਮੇਰੀ ਦਵਾਈ 'ਚ ਅਸਰ ਨਹੀਂ ਰਿਹਾ। ਉਹ ਦਵਾਈ ਕਦੇ ਦਰਿਆ ਵਿੱਚ ਸੁੱਟੀ ਜਾਂਦੀ ਤੇ ਦਰਿਆ ਨੂੰ ਬੰਨ ਪਾ ਦਿੰਦੀ, ਇਹ ਲੜਕੇ ਦੇ ਦਸਤ ਨਹੀਂ ਚੁੱਕੇ। ਜਦੋਂ ਦਰਿਆ ਦੇ ਕਿਨਾਰੇ 'ਤੇ ਚਲਾ ਗਿਆ ਦਵਾਈਆਂ ਸੁੱਟਣ ਵਾਸਤੇ
ਤੇ ਫਰਿਸ਼ਤਿਆਂ ਨੇ ਬਾਂਹ ਫੜ ਲਈ। ਕੀ ਕਰਨ ਲੱਗਾ ਹੈ? ਕਹਿੰਦਾ ਮੈਂ ਦਵਾਈਆਂ ਸੁੱਟ ਲਗਾ ਦੇਣੀਆਂ, ਮੇਰੀਆਂ ਦਵਾਈਆਂ ਜੋ ਅਸਰ ਦੇ ਦੇ। ਕਹਿੰਦਾ ਨਹੀਂ, ਤੇਰੀ ਦਵਾਈ 'ਚ ਅਸਰ ਹੈ, ਲੇਕਿਨ ਅਸੀਂ ਦਵਾਈ ਅੰਦਰ ਜਾਣ ਹੀ ਨਹੀਂ ਦਿੱਤੀ। ਤਿੰਨੇ ਪੁੜੀਆਂ ਉਸ ਨੂੰ ਦੱਸ ਦਿੱਤੀਆਂ, ਆਹ ਤੇਰੀਆਂ ਤਿੰਨ ਪੁੜੀਆਂ, ਆਹ ਤੇਰੀਆਂ ਹੈ ਨਾ? ਕਹਿੰਦਾ ਹਾਂ। ਕਹਿੰਦਾ ਅਸੀਂ ਅੰਦਰ ਹੀ ਨਹੀਂ ਜਾਣ ਦਿੱਤੀਆਂ ਉਹਦੇ, ਕਿਉਂਕਿ ਉਹਦਾ ਟਾਈਮ ਆ ਚੁੱਕਾ ਸੀ ਇਸ ਵਕਤ, ਇਸ ਵਾਸਤੇ ਅਗਰ ਤੇਰੀ ਦਵਾਈ ਖਾ ਲੈਂਦਾ ਤੇ ਦਸਤ ਚੁੱਕ ਜਾਣੇ, ਇਹ ਕੋਈ ਬਹਾਨਾ ਨਹੀਂ ਸੀ ਰਹਿਣਾ। ਹਰ ਬੰਦੇ ਨੂੰ ਕੋਈ ਨਾ ਕੋਈ ਬਹਾਨਾ ਬਣਦਾ ਹੈ ਲੈਣ ਦਾ। ਕਿਸੇ ਨੂੰ ਕੋਈ ਬਿਮਾਰੀ ਲੱਗਦੀ ਹੈ, ਕਿਸੇ ਨੂੰ ਕੋਈ ਬਿਮਾਰੀ ਲੱਗਦੀ ਹੈ, ਇਹ ਕੋਈ ਬਹਾਨਾ ਹੈ ਕੁਦਰਤ ਦਾ। ਤੇਰੀ ਦਵਾਈ 'ਚ ਅਸਰ ਹੈ, ਤੂੰ ਜਾ ਘਰ ਨੂੰ ਚਲਾ ਜਾ। ਇਸ ਵਾਸਤੇ ਅਗਰ ਦਵਾਈ ਸਾਡੇ ਅੰਦਰ ਜਾਂਦੀ ਨਹੀਂ ਤਾਂ ਸਾਡੀ ਬਿਮਾਰੀ ਕਿੱਦਾਂ ਹਟੇਗੀ? ਜੇ ਸੰਤਾਂ ਮਹਾਂਪੁਰਖਾਂ ਦੇ ਲਫ਼ਜ਼ ਸਾਡੇ ਅੰਦਰ ਵੜਦੇ ਹੀ ਨਹੀਂ ਤਾਂ ਸਾਡੇ ਅੰਦਰੋਂ ਵੈਰ, ਈਰਖਾ, ਦਵੈਤ ਕਿੱਦਾਂ ਜਾਏਗੀ? ਅਸੀਂ ਕਿਉਂ ਨਹੀਂ ਇੱਕ ਦੂਸਰੇ ਨੂੰ ਆਪਣਾ ਭਰਾ ਅਤੇ ਭੈਣ ਅਤੇ ਸੱਜਣ ਮਿੱਤਰ ਸਮਝਦੇ? ਕਿਉਂ ਅਸੀਂ ਮਨ ਦੇ ਆਖੇ ਲੱਗਦੇ ਹਾਂ ਅਤੇ ਦੁਖੀ ਹੁੰਦੇ ਹਾਂ? ਸਾਨੂੰ ਸੰਤਾਂ ਦੀ ਬਾਣੀ 'ਤੇ ਤਜ਼ਰਬਾ ਕਰਨਾ ਚਾਹੀਦਾ ਹੈ, ਵਿਸ਼ਵਾਸ ਕਰਨਾ ਚਾਹੀਦਾ ਹੈ, ਤੋ ਆਪਣੇ ਅੰਦਰ ਬਰਦਾਸ਼ਤ ਦਾ ਮਾਦਾ ਚਾਹੀਦਾ ਹੈ ਅਤੇ ਸ਼ਾਂਤੀ ਪੈਦਾ ਕਰਨੀ ਚਾਹੀਦੀ, ਜਿਹਦੇ ਨਾਲ ਸਾਨੂੰ ਸੁੱਖ ਮਿਲਣਾ ਚਾਹੀਦਾ। ਸਾਨੂੰ ਹਮੇਸ਼ਾ ਸ਼ਾਂਤੀ ਨਾਲ ਸੁੱਖ ਮਿਲੇਗਾ। ਜੇ ਅਸੀਂ ਸ਼ਾਂਤੀ ਨਾ ਆਪਣੇ ਅੰਦਰ ਲਿਆਵਾਂਗੇ ਤਾਂ ਫਿਰ ਸਾਨੂੰ ਸੁੱਖ ਨਹੀਂ ਮਿਲੇਗਾ, ਚਾਹੇ ਅਸੀਂ ਸ਼ਾਹੂਕਾਰ ਬਣ ਜਾਈਏ, ਪਾਤਸ਼ਾਹ ਬਣ ਜਾਈਏ, ਹੋਰ ਬੜੇ ਤੋਂ ਬੜੇ ਬਣ ਜਾਈਏ, ਸੁੱਖ ਨਹੀਂ ਮਿਲੇਗਾ। ਸੁੱਖ ਤੋਂ ਜੋ ਕੋਈ ਸੰਤਾਂ ਮਹਾਂਪੁਰਖਾਂ ਨੇ ਕਿਹਾ ਹੈ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜੋ ਨਾਮ ਹੁਦਾਰ। ਸੁੱਖ ਨਾਮ ਦੇ ਵਿੱਚ ਹੈ, ਸਾਰੇ ਸੰਸਾਰ ਨੂੰ ਉਹਨਾਂ ਨੇ ਦੁਖੀਆ ਦੱਸਿਆ ਹੈ। ਚਾਹੇ ਇਹਦੇ ਵਿੱਚ ਰਾਜੇ ਮਹਾਰਾਜੇ, ਸ਼ਾਹੂਕਾਰ, ਸੇਠ, ਗਰੀਬ, ਅਮੀਰ ਸਭ ਵਿੱਚ ਆ ਗਏ ਹੈ। ਅਤੇ ਸੁੱਖ ਕਿਸ ਵਿੱਚ ਹੈ? ਨਾਮ ਵਿੱਚ। ਸਹਿਜੋ ਬਾਈ ਇੱਕ ਲੜਕੀ ਔਰਤ ਹੋਈ ਹੈ, ਬੜੇ ਮਹਾਂਪੁਰਖ ਹੋਏ, ਉਹਨਾਂ ਨੇ ਬਹੁਤ ਬੰਦਗੀ ਕੀਤੀ ਹੈ। ਉਹਨਾਂ ਦੀ ਬੰਦਗੀ ਜਿਹੜੀ ਬਹੁਤ ਲਾ ਤੜਕ, ਬਾਣੀ ਵਿੱਚ ਬਹੁਤ ਲਾ ਤੜਕ, ਉਹਨਾਂ ਈਸ਼ਵਰ ਦੀ ਪਰਵਾਹ ਨਹੀਂ ਕੀਤੀ। ਉਹਨਾਂ ਕਿਹਾ ਰਾਮ ਰੁੱਠੇ ਤੇ ਬੇਸ਼ੱਕ ਰੁੱਠ ਜਾਏ, ਮੇਰਾ ਸਤਿਗੁਰ ਨਾ ਰੁੱਠੇ। ਉਹਨਾਂ ਆਪਣੀ ਬਾਣੀ ਦੇ ਵਿੱਚ ਫਰਮਾਇਆ ਹੈ, ਤਣ ਬਹਿੰਤੇ ਅਤੀ ਦੁਖੀ ਨਿਰਧਨ ਦੁੱਖ ਕਾ ਰੂਪ, ਸਾਧ ਸੁਖੀ ਸਹਿਜੋ ਕਹੇ ਪਾਇਆ ਭੇਦ ਹਨੂਪ। ਕਿੱਥੇ ਆ ਕੇ ਗੱਲ ਮੁਕਾਈ ਕਿ ਬੜੇ ਤਨਾੜ ਲੋਕ ਜਿਹੜੇ ਨੇ ਉਹ ਵੀ ਦੁਖੀਏ ਨੇ, ਔਰ ਜੋ ਵਿਚਲਾ ਮੇਲ ਹੈ ਜਿਹੜੇ ਉਸ ਚੀਜ਼ ਨੂੰ ਮੰਗਦੇ ਹੈ ਉਹ ਵੀ ਦੁਖੀਏ ਨੇ। ਪਰ ਕੌਣ ਸੁਖੀ ਹੈ? ਜੋ ਪਰਮਾਤਮਾ ਦਾ ਭੇਦ ਪਾ ਲੈਂਦਾ ਹੈ, ਜੋ ਨਾਮ ਜਪਦਾ ਹੈ ਉਹ ਸੁਖੀ ਹੈ, ਬਾਕੀ ਨਹੀਂ, ਬਾਕੀ ਸਭ ਦੁਖੀਏ ਨੇ। ਔਰ ਤੁਸੀਂ ਦੇਖ ਵੀ ਰਹੇ ਹੋ, ਸੰਸਾਰ 'ਤੇ ਨਜ਼ਰ ਮਾਰੋ, ਕੋਈ ਸੁਖੀਆ ਨਜ਼ਰ ਆਉਂਦਾ ਹੈ? ਕਬੀਰ ਸਾਹਿਬ ਜੀ ਮਹਾਰਾਜ ਫਰਮਾਉਂਦੇ ਹੁੰਦੇ ਆ ਕਿ ਕਿਸੇ ਕੋਲ ਬੈਠੋ, ਉਸ ਨੂੰ ਪੁੱਛੋ ਸੁੱਖ ਸਾਂਤ 'ਤੇ, ਹਾਂ ਜੀ ਠੀਕ ਠਾਕ। ਦੋ ਜਦੋਂ 10 ਮਿੰਟ ਕੋਈ ਤੁਸੀਂ ਬੈਠੋਗੇ, ਦੁੱਖਾਂ ਦੀਆਂ ਪੰਡਾਂ ਦੀਆਂ ਪੰਡਾਂ ਖੋਲ੍ਹ ਕੇ ਰੱਖ ਦਿੰਦਾ। ਫਿਰ ਪਹਿਲਾਂ ਕਹਿੰਦਾ ਹਾਂ ਜੀ ਠੀਕ ਠਾਕ, ਉਹਦੇ ਬਾਅਦ ਫਿਰ ਦੁੱਖਾਂ ਦੇ ਐਵੇਂ ਖਜ਼ਾਨੇ ਖੋਲ੍ਹ ਕੇ ਰੱਖ ਦਿੰਦਾ ਹੈ। ਪਰ ਸੁੱਖ ਕਿੱਥੋਂ ਮਿਲੇਗਾ? ਇਸ ਨੂੰ ਨਾਮ ਦੇ ਵਿੱਚ।
ਈਸ਼ਵਰ ਦੀ ਭਗਤੀ ਵਿੱਚ ਸੁੱਖ ਮਿਲੇ। ਹਾਂਜੀ, ਉਹ ਆਪਣੇ ਸੁਆਏ ਆਏ ਗੱਲਾਂ ਕਰੇ ਉਹਨਾ ਮਾਰੇ ਜਮ ਜੰਦਾਰ ਅੱਗੇ ਦਰਗਾਹ ਲੇਖੇ ਮੰਗੀਏ ਮਾਰ ਖੁਆਰ ਕੀਜੇ ਘੋੜਿਆ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਉਹ ਆਪਣੇ ਸਵਾਏ ਆਪਣੀਆਂ ਗੱਲਾਂ ਕਰਦਾ, ਆਪਣੀ ਤਾਰੀਫ ਕਰਦਾ ਹੈ, ਪਰ ਜਦੋਂ ਉਸ ਦਾ ਸਮਾਂ ਆ ਜਾਏਗਾ, ਜਮਦੂਤ ਆਣਗੇ, ਉਹਦੀ ਖੁਆਰੀ ਕਰਨਗੇ, ਮਾਰ ਕੁੱਟ ਕਰਨਗੇ, ਉਹਦੀ ਆਤਮਾ ਨੂੰ ਕੱਢ ਕੇ ਲੈ ਜਾਣਗੇ। ਇੱਥੇ ਰਿਸ਼ਤੇਦਾਰ, ਸੱਜਣ ਮਿੱਤਰ, ਰਾਜਪਾਟ, ਸ਼ੋਕਾਰੀਆਂ ਸਭ ਕੁਝ ਇੱਥੇ ਰਹਿ ਜਾਣਗੇ। ਹਾਂਜੀ, ਅੱਗੇ ਦਰਗਾਹ ਲੇਖੇ ਮੰਗੀਏ ਮਾਰ ਖੁਆਰ ਕੀਜੇ ਕੂੜਿਆਰ। ਜਦੋਂ ਸਾਡੇ ਪਾਸੋਂ ਅੱਗੇ ਲੇਖਾ ਮੰਗਿਆ ਜਿਸ ਨੇ ਸਾਨੂੰ ਦੁਨੀਆਂ ਵਿੱਚ ਭੇਜਿਆ, ਔਰ ਹਰ ਇੱਕ ਚੀਜ਼ ਸਾਡੀ ਸੇਫਟੀ ਵਾਸਤੇ ਉਸ ਨੇ ਪੈਦਾ ਕੀਤੀ ਔਰ ਸਾਡੇ 'ਤੇ ਬਖਸ਼ਿਸ਼ ਕੀਤੀ ਹੈ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਜਦੋਂ ਉਸ ਕਰਤੇ ਨੇ ਲੇਖਾ ਮੰਗਿਆ, ਅਸੀਂ ਕੀ ਦੱਸਾਂਗੇ, ਉੱਥੇ ਕੀ ਕਹਾਂਗੇ ਕਿ ਸਾਡੇ ਪਾਸ ਕਿਹੜੀ ਚੀਜ਼ ਨਹੀਂ ਸੀ ਅਤੇ ਅਸੀਂ ਤੇਰਾ ਨਾਮ ਨਹੀਂ ਜਪ ਸਕੇ, ਕੀ ਕਹਾਂਗੇ ਉਸ ਨੂੰ? ਉੱਥੇ ਸਾਨੂੰ ਸ਼ਰਮਿੰਦਾ ਹੋਣਾ ਪਏਗਾ, ਉੱਥੇ ਸ਼ਰਮਿੰਦੇ ਹੋਣਾ ਪਏਗਾ ਕਿ ਮੈਂ ਤਾਂ ਤੈਨੂੰ ਭਾਈ ਸਭ ਕੁਝ ਦਿੱਤਾ ਹੈ, ਇੱਕ ਦਿਨ ਕਿਸੇ ਦੇ ਖਾਣਾ ਖਾਓ ਤੇ ਕਈ ਦਿਨ ਉਸ ਦੀ ਤਾਰੀਫਾਂ ਕਰਦਾ ਰਹਿੰਦਾ ਹੈ ਬੰਦਾ, ਪਰ ਜਿਹੜਾ ਪਰਮਾਤਮਾ ਰੋਜ਼ ਦਿੰਦਾ ਹੈ, ਸਭ ਕੁਝ ਦਿੰਦਾ ਹੈ, ਅਸੀਂ ਕਦੀ ਉਹਦੀ ਇੱਕ ਦਿਨ ਵੀ ਤਾਰੀਫ ਕੀਤੀ ਹੈ? ਕਦੀ ਇੱਕ ਦਿਨ ਵੀ ਨਹੀਂ ਅਸੀਂ ਉਸ ਦੀ ਤਾਰੀਫ ਕਰਦੇ, ਇਹ ਸਾਨੂੰ ਲੇਖਾ ਦੇਣਾ ਹੀ ਪਏਗਾ। ਹਾਂਜੀ, ਅੱਗੇ ਦਰਗਾਹ ਲੇਖੇ ਮੰਗੀਏ ਮਾਰ ਖੁਆਰ ਕੀਜੇ ਕੂੜਿਆਰ ਇਹ ਕੂੜੇ ਕੀ ਮਿਲ ਕਿਉਂ ਉਤਰੇ ਕੋਈ ਕੱਢੇ ਵਿਚਾਰ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਇਹ ਕੂੜ ਦੀ ਮੈਲ ਕਿਸ ਤਰ੍ਹਾਂ ਉਤਰੇਗੀ? ਭਾਈ ਕੋਈ ਵਿਚਾਰ ਕਰੋ, ਸਾਰਿਆਂ ਦੇ ਅੱਗੇ ਇੱਕ ਸਵਾਲ ਪਾਇਆ ਹੈ ਕਿ ਕੋਈ ਵਿਚਾਰ ਕਰੋ, ਇਹ ਮੈਲ ਕਿੱਦਾਂ ਸਾਡੀ ਉਤਰ ਸਕਦੀ ਹੈ, ਕਿਸ ਤਰ੍ਹਾਂ ਅਸੀਂ ਸਫਾ ਹੋ ਸਕਦੇ ਹਾਂ, ਕੋਈ ਤਰੀਕਾ ਹੈ? ਸੰਤ ਆਪਣੀਆਂ ਦਸਾਂ ਆਪ ਹੀ ਪਾਉਂਦੇ ਹੈ, ਆਪ ਹੀ ਉਹ ਦਵਾਈਆਂ ਦੱਸਦੇ ਹੈ, ਆਪ ਹੀ ਸਾਨੂੰ ਸਾਡੇ ਸੁੱਖ ਦਾ ਤਰੀਕਾ ਦੱਸਣਗੇ, ਅਗਲੀ ਤੁਕ ਚ ਫਰਮਾਉਣਗੇ। ਹਾਂਜੀ, ਇਹ ਕੂੜੇ ਕੀ ਮਿਲ ਕਿਉਂ ਉਤਰੇ ਕੋਈ ਕੱਢੇ ਇਹ ਵਿਚਾਰ ਸਤਿਗੁਰ ਮਿਲੇ ਤਾਂ ਨਾਮ ਦਿਰੜਾਏ ਸਭ ਕਿਲ ਵਿਖ ਕਟਣ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ
ਕਿ ਇਸ ਦਾ ਇੱਕੋ ਇਲਾਜ ਹੈ, ਇੱਕੋ ਹੀ ਦਵਾਈ ਹੈ, ਸਤਿਗੁਰ ਮਿਲੇ ਤੋ ਨਾਮ ਦਰੜਾਏ, ਉਹ ਸਾਨੂੰ ਜੁਗਤੀ ਦੱਸੇ, ਫਿਰ ਸਾਡੀ ਇਹ ਕੂੜ ਦੀ ਮੈਲ ਲੱਥ ਸਕਦੀ ਹੈ। ਅਗਰ ਨਹੀਂ ਤਾਂ ਸਾਡੀ ਇਹ ਮੈਲ ਨਹੀਂ ਲੱਥ ਸਕਦੀ, ਔਰ ਕਿਸੇ ਵੀ ਕਰਮ ਦੇ ਨਾਲ ਸਾਡੀ ਮੈਲ ਨਹੀਂ ਲੱਥ ਸਕਦੀ। ਅਸੀਂ ਹਜ਼ਾਰਾਂ ਕਰਮ ਦੁਨੀਆ 'ਤੇ ਕਰਦੇ ਹਾਂ, ਲੇਕਿਨ ਸਾਡੀ ਮੈਲ ਲੱਥੇਗੀ ਨਹੀਂ, ਕਿਉਂਕਿ ਜਿੱਥੇ ਸਾਨੂੰ ਮੈਲ ਲੱਗੀ ਹੈ ਉੱਥੇ ਸਾਡੇ ਦੁਨੀਆ ਦੇ ਯਤਨ ਜਿਹੜੇ ਕਰਦੇ ਹਾਂ ਉਹ ਜਾ ਨਹੀਂ ਸਕਦੇ। ਅਸੀਂ ਕੀ ਕਰਦੇ ਹਾਂ, ਤੀਰਥ ਯਾਤਰਾ ਕਰ ਲਈ, ਜਗ ਮੋਸ਼ੇ ਕਰ ਲਏ, ਹੋਰ ਕੋਈ ਕਰਮ ਕਰ ਲਏ, ਪਰ ਜਿੱਥੇ ਮਹਿਲ ਹੈ ਉੱਥੇ ਜਾ ਨਹੀਂ ਸਕਦੇ। ਬਾਣੀ 'ਚ ਲਿਖਿਆ ਹੈ, ਭਰੀ ਹੱਥ ਪੈਰ ਤਨ ਦੇ, ਲਾਹ ਪਾਣੀ ਉਤਰ ਸੁੱਖੇ, ਮੂਤ ਪਲੀਤ ਕੱਪੜ ਹੋ, ਲਾਹ ਸਬੂਣ ਲਈਏ ਧੋ, ਭਰੀਏ ਮਤ ਪਾਪਾਂ ਕੇ ਸੰਗ, ਬਹੁ ਉਤਰੇ ਨਾਮੇ ਕੇ ਰੰਗ। ਹੁਣ ਤੁਸੀਂ ਵਿਚਾਰ ਕਰੋ ਕਿ ਸਾਡੇ ਸਰੀਰ ਨੂੰ ਮਿੱਟੀ ਕਟਾ ਲੱਗਾ ਹੋਏਗਾ, ਅਸੀਂ ਪਾਣੀ ਦੇ ਨਾਲ ਇਸ਼ਨਾਨ ਕਰ ਲਵਾਂਗੇ ਔਰ ਸਾਡਾ ਮਿੱਟੀ ਕਟਾ ਲੱਥ ਜਾਏਗਾ। ਜੇ ਕੱਪੜੇ ਖਰਾਬ ਹੋ ਜਾਣਗੇ, ਅਸੀਂ ਸੋਡਾ ਸਾਬਣ ਲਾ ਕੇ ਕੱਪੜਿਆਂ ਨੂੰ ਸਾਫ਼ ਕਰ ਲਵਾਂਗੇ, ਪਰ ਜਦੋਂ ਐਂਤਾ ਕਰਨ ਦਾ ਸ਼ੀਸ਼ਾ ਹੀ ਮੈਲਾ ਹੋ ਚੁੱਕਾ ਹੈ, ਨਾ ਉੱਥੇ ਸੋਡਾ ਸਾਬਣ ਜਾਂਦਾ ਹੈ ਅਤੇ ਨਾ ਪਾਣੀ ਜਾਂਦਾ ਹੈ। ਗੁਰੂ ਸਾਹਿਬ ਨੇ ਕੀ ਫਰਮਾਇਆ ਹੈ, ਬਹੁ ਉਤਰੇ ਨਾਮੇ ਕੇ ਰੰਗ, ਭਾਈ ਨਾਮ ਜਪੇਗਾ ਉਹ ਮੈਲ ਉਤਰੇਗੀ, ਜਿਉਂ ਜਿਉਂ ਨਾਮ ਜਪੇਗਾ ਤਿਉਂ ਤਿਉਂ ਤੇਰੀ ਮੈਲ ਖਤਮ ਹੋਏਗੀ, ਉਹ ਨਾਮ ਦੇ ਬਿਨਾਂ ਉਹ ਮੈਲ ਖਤਮ ਨਹੀਂ ਹੋ ਸਕਦੀ। ਹਾਂਜੀ, ਸਤਿਗੁਰ ਮਿਲੇ ਨਾਤਾ ਨਾਮ ਦਿਰੜਾਏ, ਸਭ ਕਿਲ ਵਿਖ ਕਟਣ ਹਾਰ, ਨਾਮ ਜਪੇ ਨਾਮੋ ਯਾਰਾ ਦੇ ਤਿਸ ਜਨ ਕੋ, ਕਰੇ ਸਭ ਨਮਸਕਾਰ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਨਾਮ ਜਪੇ ਰਾਧੇ ਨਾਮ ਕੋ, ਦਿਨ ਰਾਤ ਜਿਹੜਾ ਨਾਮ ਜਪਦਾ ਹੈ ਜਪਾਉਂਦਾ ਹੈ ਸਭ ਉਸ ਨੂੰ ਨਮਸਕਾਰ ਕਰਦੇ ਨੇ। ਉਹਦਾ ਆਦਰ ਮਾਣ ਦਰਗਾਹ ਵਿੱਚ ਵੀ ਹੁੰਦਾ ਹੈ, ਉਹ ਮਾਲਕ ਵੀ ਉਸ ਦਾ ਆਦਰ ਮਾਣ ਕਰਦਾ ਹੈ, ਕਿਉਂਕਿ ਉਸ ਮਾਲਕ ਨੂੰ ਉਸ ਪਿਆਰ ਦੀ ਭੁੱਖ ਹੈ, ਨਾਮ ਦੀ ਭੁੱਖ ਹੈ, ਉਹਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ। ਜਿਸ ਤਰ੍ਹਾਂ ਪਲਟੂ ਸਾਹਿਬ ਨੇ ਬਾਣੀ 'ਚ ਫਰਮਾਇਆ ਹੈ, ਸਾਹਿਬ ਕੇ ਘਰ ਕੇਵਲ ਭਗਤ ਪਿਆਰ, ਸਹਿਬ ਭਗਤੀ ਮੇ ਰਾਜੀ, ਉਹ ਸਹਿਬ ਪਰਮਾਤਮਾ ਸਾਡਾ ਜਿਹੜਾ ਹੈ ਉਹ ਭਗਤੀ ਵਿੱਚ ਖੁਸ਼ ਹੈ, ਭਗਤੀ ਵਿੱਚ ਰਾਜੀ ਹੈ, ਉਹਦੇ ਦਰਬਾਰ ਦੇ ਵਿੱਚ ਜਿਹੜਾ ਭਗਤੀ ਕਰਕੇ ਚਲਾ ਜਾਂਦਾ ਹੈ ਉਹਨੂੰ ਮਾਣ ਮਿਲ ਜਾਂਦਾ ਹੈ, ਇੱਜ਼ਤ ਮਿਲ ਜਾਂਦੀ ਹੈ, ਉਹਨੂੰ ਆਪਣਾ ਘਰ ਮਿਲ ਜਾਂਦਾ ਹੈ, ਭਗਤੀ ਦੇ ਬਿਨਾਂ ਨਹੀਂ। ਹਾਂਜੀ, ਨਾਮ ਜਪੇ ਨਾਮੋ ਯਾਰਾ ਦੇ ਤਿਸ ਜਨ ਕੋ, ਕਰੇ ਸਭ ਨਮਸਕਾਰ। ਮਲ ਕੂੜੀ ਨਾਮ ਉਤਾਰੀਆਂ, ਜਪ ਨਾਮ ਹੁਆ ਸਚਿਆਰ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਭਾਈ ਨਾਮ ਜਪ ਕੇ ਕੂੜ ਦੀ ਮੈਲ ਲੱਥ ਜਾਂਦੀ ਹੈ, ਇਹ ਜਿਹੜੀ ਸਾਨੂੰ ਮੈਲ ਲੱਗੀ ਹੈ
ਇਹ ਮੈਲ ਲੱਥ ਜਾਏਗੀ ਨਾਮ ਜਪ ਕੇ, ਔਰ ਇਹ ਪਰਮਾਤਮਾ ਦੀ ਦਰਗਾਹ ਵਿੱਚ ਸਚਿਆਰਾ ਬਣ ਜਾਏਗਾ, ਪਰਮਾਤਮਾ ਦੀ ਦਰਗਾਹ ਵਿੱਚ ਸਚਿਆਰਾ ਬਣ ਜਾਏਗਾ, ਅੱਛਾ ਬਣ ਜਾਏਗਾ, ਔਰ ਇਸ ਨੂੰ ਉੱਥੇ ਰਹਿਣ ਦੀ ਮਨਜ਼ੂਰੀ ਮਿਲ ਜਾਏਗੀ, ਇਹਨੂੰ ਆਦਰ ਮਾਣ ਮਿਲ ਜਾਏਗਾ। ਹਾਂਜੀ, ਮਲ ਕੁੜੀ ਨਾਮ ਉਤਾਰੀਅਨ ਜਪ ਨਾਮ ਹੋਆ ਸਚਿਆਰ, ਜਨ ਨਾਨਕ ਜਿਸ ਦੇ ਇਹ ਚਲਤ ਹੈ ਸੋ ਜੀਵੇ ਦੇਵਨ ਹਾਰ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਜਿਸ ਪੁਰਸ਼ ਦੇ ਚਰਿੱਤਰ ਨੇ ਭਾਈ ਉਹੀ ਸਭ ਕੁਝ ਦੇਣ ਆ ਰਿਹਾ, ਉਹਦੇ ਪਾਸੋਂ ਹੀ ਸਾਨੂੰ ਸਭ ਕੁਝ ਮਿਲ ਸਕਦਾ ਹੈ, ਜਿਸ ਦੇ ਐਸੇ ਚਰਿੱਤਰ ਨੇ ਐਸੇ ਕੰਮ ਨੇ ਉਹਦੇ ਪਾਸੋਂ ਅਸੀਂ ਕੁਛ ਲੈ ਸਕਦੇ ਹਾਂ ਅਤੇ ਉਹ ਦੇਣ ਹਾਰ ਹੈ। ਅਗਰ ਜਿਸ ਦੇ ਐਸੇ ਲੱਛਣ ਨਹੀਂ ਹੈ ਉਹ ਸਾਨੂੰ ਕੁਛ ਨਹੀਂ ਦੇ ਸਕਦਾ, ਉਹ ਆਪਣੇ ਜੋਗਾ ਨਹੀਂ, ਸਾਨੂੰ ਕੀ ਦੇਣਾ ਉਸਨੇ। ਆਤਮ ਘਾਤੀ ਮਹਾਂ ਪਾਪੀ, ਉਹ ਆਪਣੀ ਆਤਮਾ ਦਾ ਘਾਤ ਕਰ ਰਿਹਾ ਹੈ, ਉਹਦੇ ਵਰਗਾ ਪਾਪੀ ਕੋਈ ਨਹੀਂ, ਉਹ ਆਪਣੀ ਆਤਮਾ ਦਾ ਆਪੇ ਹੀ ਕਾਦ ਕਰ ਰਿਹਾ ਹੈ, ਕਿਉਂਕਿ ਖੋਟੇ ਕਰਮ ਕਰਕੇ ਇਸ ਆਤਮਾ ਨੂੰ ਨਰਕਾਂ ਵਿੱਚ ਜਾਂ 84 ਵਿੱਚ ਲੈ ਜਾਂਦਾ ਹੈ। ਹਾਂਜੀ, ਜਨ ਨਾਨਕ ਜਿਸ ਦੇ ਚਲਤ ਹੈ ਸੋ ਜੀਵੇ ਦੇਵਨ ਹਾਰ, ਗੁਰੂ ਜਿਨਾ ਸਿੱਖ ਵੀ ਅੰਦੇ ਕਰਮ ਕਰੇ ਨਾ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਇਹ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦੀ ਬਾਣੀ ਹੈ, ਜਿਨ੍ਹਾਂ ਨੇ ਆਪਣੀ ਪਹਿਲੀ ਅਵਸਥਾ ਦੇ ਵਿੱਚ ਦੁਨੀਆਂ ਦੇ ਨਾਲ ਮਿਲੇ ਜੁਲੇ ਕਰਮ ਕੀਤੇ ਔਰ 22 ਵਾਰ ਉਹਨਾਂ ਨੇ ਤੀਰਥ ਯਾਤਰਾ ਕੀਤੀ, ਲੇਕਿਨ ਬਣਿਆ ਕੁਛ ਨਹੀਂ, ਮੁਰਸ਼ਦ ਨਹੀਂ ਮਿਲਿਆ, ਮੁਰਸ਼ਦ ਦੇ ਬਿਨਾਂ ਕੁਛ ਨਹੀਂ ਮਿਲਿਆ। ਜਦ ਮੁਰਸ਼ਦ ਮਿਲਿਆ, ਬੰਦਗੀ ਕੀਤੀ, ਸੇਵਾ ਕੀਤੀ, ਫਿਰ ਉਹਨਾਂ ਦੀ ਉਹ ਅੱਖ ਖੁੱਲ ਗਈ, ਉਹ ਦੌਲਤ ਉਹਨਾਂ ਨੂੰ ਮਿਲ ਗਈ। ਗੁਰੂ ਸਾਹਿਬ ਜੀ ਫਰਮਾ ਰਿਹਾ ਹੈ, ਜਿਹਨਾਂ ਦਾ ਗੁਰੂ ਅੰਧਲਾ ਹੈ ਉਹਨਾਂ ਦੇ ਸਿੱਖ ਵੀ ਅੰਧੇ ਹੀ ਕਰਮ ਕਰਨਗੇ। ਜੇ ਗੁਰੂ ਹੀ ਅੰਨਾ ਹੈ ਤੇ ਸਿੱਖ ਦੀਆਂ ਅੱਖਾਂ ਕਿੱਥੋਂ ਆ ਗਈਆਂ? ਜੇ ਗੁਰੂ ਨੇ ਕੰਮ ਨਹੀਂ ਕੀਤਾ ਤੇ ਸਿੱਖ ਨੂੰ ਕੀ ਮਿਲੇਗਾ? ਇਹ ਕੰਮ ਜ਼ਿੰਦਗੀ ਦਾ ਹੈ, ਇਹ ਦਿਨਾਂ ਦਾ ਕੰਮ ਨਹੀਂ। ਕੰਡਿਆਂ ਦੇ ਮੂੰਹ ਪਹਿਲਾਂ ਹੀ ਤਰੀਖੇ ਹੁੰਦੇ ਆ, ਬਣ ਕੇ ਨਹੀਂ ਬਣਦੇ, ਇਹ ਜ਼ਿੰਦਗੀ ਦਾ ਕੰਮ ਹੈ। ਪੂਰੀ ਪੂਰੀ ਜ਼ਿੰਦਗੀ ਫਕੀਰਾਂ ਨੇ ਲਾਈ, ਜਿਹਨਾਂ ਦਿਨ ਰਾਤ ਨਾਮ ਜਪਿਆ ਔਰ ਉਸ ਦੌਲਤ ਨੂੰ ਹਾਸਲ ਕੀਤਾ, ਆਪਣੀ ਉਸ ਅੱਖ ਨੂੰ ਖੋਲ੍ਹ ਲਿਆ, ਜਿਸ ਅੱਖ ਦੇ ਨਾਲ ਲੋਕ ਪਰਲੋਕ ਨੂੰ ਦੇਖ ਸਕਦੇ ਸੀ, ਜਿਸ ਅੱਖ ਦੇ ਨਾਲ ਸਭ ਪੈਦਾਇਸ਼ ਨੂੰ ਦੇਖ ਸਕਦੇ ਸੀ ਕਿ ਕਿੱਥੋਂ ਆਈ ਹੈ ਅਤੇ ਕਿਹਦੀ ਹੈ, ਅਤੇ ਸਾਰਿਆਂ ਨਾਲ ਉਹਨਾਂ ਪਿਆਰ ਕੀਤਾ ਹੈ, ਉਹਨਾਂ ਕਿਸੇ ਨਾਲ ਦਰੁਬਧਾ ਨਹੀਂ ਕੀਤੀ, ਉਹ ਸਾਰਿਆਂ ਨਾਲ ਪਿਆਰ ਕਰਦੇ ਹੈ। ਉਹ ਅੱਖ ਹੋਰ ਹੈ, ਇਹ ਅੱਖ ਨਹੀਂ। ਉਸ ਨੂੰ ਦਿਵ ਦ੍ਰਿਸ਼ਟੀ ਗੁਰੂ ਸਾਹਿਬ ਨੇ ਫਰਮਾਇਆ
ਔਰ ਤੀਸਰਾ ਤਿਲ ਵੀ ਤੇ ਸ਼ਿਵ ਨੇਤਰ ਵੀ ਉਸ ਨੂੰ ਕਿਹਾ। ਉਸ ਅੱਖ ਦੇ ਖੋਲਣ ਵਾਸਤੇ ਫਕੀਰਾਂ ਨੇ ਜ਼ਿੰਦਗੀਆਂ ਲਾ ਦਿੱਤੀਆਂ। ਤੁਸੀਂ ਇਹ ਵਿਚਾਰ ਕਰੋ ਬਾਣੀ ਦੇ ਮੁਤਾਬਕ ਜਿਸ ਤਰ੍ਹਾਂ ਬਾਣੀ ਫਰਮਾ ਰਹੀ ਹੈ, ਅਸੀਂ 2-4 ਸਾਲ ਦੇ ਵਿੱਚ ਕੀ ਕਰ ਸਕਦੇ ਹਾਂ, 10 ਸਾਲ ਵਿੱਚ ਵੀ ਕੀ ਕਰ ਸਕਦੇ ਹਾਂ? ਕਿਆ ਉਸ ਅੱਖ ਨੂੰ ਖੋਲ ਸਕਦੇ ਹਾਂ? ਉਹ ਅੱਖ ਤਦ ਸਾਡੀ ਖੁੱਲੇਗੀ ਜਦੋਂ ਦੂਸਰੀਆਂ ਅੱਖਾਂ ਬੰਦ ਹੋਣਗੀਆਂ, ਜਦੋਂ ਏਕਤਾ ਦੇ ਵਿੱਚ ਆਏਗਾ, ਜਦੋਂ ਇੱਕੋ ਇੱਕ ਸਮਝੇਗਾ ਉਸ ਵਕਤ ਉਹ ਅੱਖ ਖੁੱਲੇਗੀ। ਜਦੋਂ ਅਸੀਂ ਹਰ ਇੱਕ ਜੀਵ ਨੂੰ ਉਸ ਪ੍ਰਭੂ ਦੇ ਸਮਝਾਂਗੇ, ਆਪਣੇ ਪਿਤਾ ਦੀ ਪਦਾਇਸ਼ ਸਮਝਾਂਗੇ, ਫਿਰ ਸਾਡੀ ਉਹ ਅੱਖ ਖੁੱਲੇਗੀ। ਜਦੋਂ ਸਾਡੇ ਵਿੱਚ ਦਵੈਤ, ਬੈਰ, ਈਰਖਾ, ਉਹ ਅੱਖ ਨਹੀਂ ਖੁੱਲੇਗੀ, ਨਾ ਅਸੀਂ ਕੁਝ ਦੇਖ ਸਕਦੇ ਹਾਂ। ਮਹਾਂਪੁਰਖਾਂ ਦੀਆਂ ਬਾਣੀਆਂ ਪੜ੍ਹਨ ਦਾ ਫਾਇਦਾ ਸਾਨੂੰ ਇਹੀ ਹੈ ਕਿ ਉਹਨਾਂ ਵਿੱਚੋਂ ਸਾਨੂੰ ਜਾਣਕਾਰੀ ਹੁੰਦੀ ਹੈ, ਉਹਨਾਂ ਵਿੱਚੋਂ ਜਾਣਕਾਰੀ ਹੁੰਦੀ ਹੈ ਕਿ ਅਸੀਂ ਕਿੱਥੇ ਹਾਂ ਔਰ ਕਿੱਥੇ ਅਸੀਂ ਪਹੁੰਚਣਾ ਚਾਹੀਦਾ, ਅਸੀਂ ਕੀ ਕਰ ਰਹੇ ਹਾਂ ਅਤੇ ਕੀ ਕਰਨਾ ਚਾਹੀਦਾ, ਕਿਤਨਾ ਸਫ਼ਰ ਸਾਡਾ ਹੋਇਆ, ਕਿਤਨਾ ਸਫ਼ਰ ਸਾਡਾ ਰਿਹਾ। ਹਾਂਜੀ, ਗੁਰੂ ਜਿਨ੍ਹਾਂ ਦਾ ਅੰਦਲਾ ਸਿੱਖ ਵੀ ਅੰਦੇ ਕਰਮ ਕਰੇ ਨਾ, ਉਹ ਪਾਣੇ ਚੱਲਣ ਆਪਣੇ ਨਿਤ ਝੂਠੋ ਝੂਠ ਬੋਲੇ ਨਾ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਉਹ ਆਪਣੇ ਭਾਣੇ ਚੱਲਦੇ ਹੈ, ਨਿਤ ਝੂਠੋ ਝੂਠ, ਨਿਤ ਹੀ ਝੂਠ ਬੋਲਣਾ, ਕੁਝ ਦੇਖਿਆ ਨਹੀਂ ਦੂਜੇ ਨੂੰ ਦੱਸਣਾ, ਜੇ ਦੇਖੇ ਆਪ ਨਹੀਂ ਦੇਖਿਆ ਤੇ ਦੂਜੇ ਨੂੰ ਕੀ ਦੱਸਣਾ, ਪਰ ਝੂਠ ਬੋਲਣਾ। ਉਹ ਝੂਠ ਦਾ ਨਤੀਜਾ ਆਖਰ ਜਿਹੜਾ ਹੈ, ਹਜ਼ੂਰ ਕਈ ਵਾਰ ਫਰਮਾਉਂਦੇ ਹੁੰਦੇ ਸੀ ਜਿਹਨਾਂ ਦਾ ਦਰਬਾਰ ਹੈ, ਕਹਿੰਦੇ ਬਿਨਾਂ ਕਮਾਈ ਦੇ ਸਭ ਤੋਂ ਪਹਿਲਾਂ ਜੰਟਾਂ ਨੂੰ ਫੜਿਆ ਜਾਏਗਾ, ਉਸ ਤੋਂ ਬਾਅਦ ਗੁਰੂਆਂ ਨੂੰ ਫੜਿਆ ਜਾਏਗਾ, ਜਿਹਨਾਂ ਕਮਾਈ ਨਹੀਂ ਕੀਤੀ। ਜਿਹਨਾਂ ਕਮਾਈ ਕੀਤੀ ਹੈ ਉਹਨਾਂ ਨੂੰ ਪਤਾ ਹੈ ਕਿ ਕਮਾਈ ਚੀਜ਼ ਕੀ ਹੈ ਅਤੇ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਇਹ ਗੱਲਾਂ ਬਾਤਾਂ ਦਾ ਮਜ਼ਬੂਨ ਨਹੀਂ ਕਿ ਬਹੁਤੀਆਂ ਗੱਲਾਂ ਕਰ ਲੈ ਗਿਆ ਤਾਂ ਸਮਝਾਂ ਕਿ ਅਸੀਂ ਸੱਚਖੰਡ ਪਹੁੰਚ ਗਿਆ। ਇਹ ਤਾਂ ਕਮਾਈ ਦਾ ਮਜ਼ਬੂਨ ਹੈ, ਕੁਛ ਟਾਈਮ ਲੱਗਦਾ ਹੈ। ਹਾਂਜੀ, ਉਹ ਪਾਣੇ ਚੱਲਣਾ ਨਿਤ ਝੂਠੋ ਝੂਠ ਬੋਲੇ ਨਾ, ਕੂੜ ਕੁਸਤ ਕਾਮਾਵ ਦੇ ਪਰ ਨਿੰਦਾ ਸਦਾ ਕਰੇ ਨਾ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਉਹ ਆਪਣੇ ਭਾਣੇ ਚੱਲਦੇ ਹੈ ਪਰ ਨਿੰਦਾ ਹਮੇਸ਼ਾ ਵਾਸਤੇ ਉਹ ਨਿੰਦਿਆ ਦੇ ਵਿੱਚ ਫਸੇ ਰਹਿਣਗੇ, ਇੱਕ ਦੂਸਰੇ ਦੀ ਨਿੰਦਿਆ ਕਰਨਗੇ। ਸਵਾਮੀ ਜੀ ਮਹਾਰਾਜ ਬਾਣੀ 'ਚ ਫਰਮਾਇਆ ਹੈ, ਜਿਹਨਾਂ ਨੇ ਇਹ ਮਿਸ਼ਨ ਬਣਾਇਆ, ਜਿਹਨਾਂ ਨੇ ਇਸ ਫਕੀਰੀ ਲੈਣ ਨੂੰ ਤੋਰਿਆ ਹੈ। ਮੈਂ ਕਈ ਵਾਰ ਵਿਚਾਰ ਕੀਤੀ ਹੈ ਕਿ ਅਸੀਂ ਕਿਸੇ ਨੂੰ ਵੀ ਨਹੀਂ ਮੰਨਦੇ, ਕਿਸੇ ਦਾ ਜ਼ਰੂਰ ਹੋਣਾ ਚਾਹੀਦਾ, ਕਿਸੇ ਨੂੰ ਮੰਨਣਾ ਚਾਹੀਦਾ ਹੈ। ਸਵਾਮੀ ਜੀ ਮਹਾਰਾਜ ਨੇ ਬਾਣੀ 'ਚ ਫਰਮਾਇਆ ਹੈ
ਨਿੰਦਿਆ ਬੁਰੀ ਜੱਗ ਮਾਹੀ, ਪਾਪੀ ਦੀ ਵੀ ਕਰਨੀ ਨਾ। ਐ ਪੁਰਸ਼, ਨਿੰਦਿਆ ਬਹੁਤ ਬੁਰੀ ਹੈ, ਪਾਪੀ ਦੀ ਵੀ ਨਹੀਂ ਕਰਨੀ ਚਾਹੀਦੀ, ਉਹਦਾ ਵੀ ਪਾਪ ਸਾਨੂੰ ਚੁੱਕਣਾ ਪਏਗਾ। ਅਗਰ ਪਾਪੀ ਦੀ ਵੀ ਨਿੰਦਿਆ ਕਰਾਂਗੇ ਤਾਂ ਉਹਦਾ ਪਾਪ ਲੈਣਾ ਪਏਗਾ। ਦੇਖੋ ਸੰਤਾਂ ਮਹਾਂਪੁਰਖਾਂ ਨੇ ਕਿਸ ਤਰੀਕੇ ਨਾਲ ਸਾਨੂੰ ਸਮਝਾਇਆ ਹੈ, ਤੁਸੀਂ ਨਾ ਕਰੋ, ਆਪਣਾ ਕੰਮ ਆਪੇ ਕਰੇ, ਆਪਣਾ ਕਰਮ ਆਪੇ ਚੁੱਕੇ। ਲੇਕਿਨ ਅਸੀਂ ਕਰਦੇ ਹਾਂ, ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ ਜਿਹੜੇ ਦਿਨ ਰਾਤ ਪਰਮਾਤਮਾ ਦੇ ਪਾਸ਼ਕ ਅਤੇ ਪਰਮਾਤਮਾ ਦੀ ਭਗਤੀ ਕਰਦੇ ਹੈ, ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ। ਕੀ ਸਾਡੀ ਕਲਿਆਣ ਹੋਏਗੀ? ਕੌਣ ਕਰੇਗਾ ਸਾਡੀ ਕਲਿਆਣ? ਕਿਸੇ ਸੰਤ ਮਹਾਂਪੁਰਖ ਨੇ ਸਾਡੀ ਕਲਿਆਣ ਨਹੀਂ ਕਰਨੀ। ਕਬੀਰ ਸਾਹਿਬ ਨੇ ਬਾਣੀ 'ਚ ਫਰਮਾਇਆ ਹੈ, ਅਸੀਂ ਨਿੰਦਕ ਦੇ ਪ੍ਰਤਾਪ ਨਾਲ ਪਾਰ ਲੰਘ ਗਏ ਹਾਂ ਔਰ ਨਿੰਦਕ ਸਾਡਾ ਵਿੱਚ ਡੁੱਬ ਗਿਆ। ਨਿੰਦਕ ਪ੍ਰਤਾਪ ਨਾਲ ਅਸੀਂ ਪਾਰ ਲੰਘੇ ਹਾਂ ਔਰ ਨਿੰਦਕ ਸਾਡਾ ਵਿੱਚ ਡੁੱਬ ਗਿਆ। ਬੜੀ ਬੜੀ ਨਿੰਦਿਆ ਕਰਨ ਵਾਲੇ ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਕੀਤੀ। ਇੱਕ ਵਾਰ ਕਬੀਰ ਸਾਹਿਬ ਨੂੰ ਦੇਖਿਆ ਕਿਸੇ ਗੁਆਂਢੀ ਨੇ ਕਿ ਇਹਦੀ ਬੜੀ ਵਹਿਮਾ ਆਉਂਦੀ ਹੈ ਅਤੇ ਦੂਰ ਦੂਰ ਦੇ ਲੋਕ ਆਣ ਕੇ ਇਹਦੀ ਸੋਭਾ ਕਰਦੇ ਅਤੇ ਕੋਲ ਆਉਂਦੇ ਹੈ ਅਤੇ ਗਰੀਬ ਆਦਮੀ ਹੈ, ਚਲੋ ਇਹਦੀ ਨਿੰਦਿਆ ਕਰਾਈਏ। ਕੀ ਨਿੰਦਿਆ ਕਰਾਈਏ ਕਿ ਬਾਹਰ ਜਾ ਕੇ ਨੂੰਦਰੇ ਦੇ ਦਿੱਤੇ ਬੜੀ ਬੜੀ ਦੂਰ ਕਿ ਫਲਾਣੇ ਦਿਨ ਕਬੀਰ ਸਾਹਿਬ ਦੇ ਜੱਗ ਹੈ ਅਤੇ ਤੁਸੀਂ ਸਾਰੇ ਆ ਜਾਓ। ਉਹਦਾ ਮਕਸਦ ਕੀ ਹੈ? ਜਦੋਂ ਅੱਗੇ ਕੁਛ ਬਣਿਆ ਨਹੀਂ ਹੋਏਗਾ ਆਪੇ ਲੋਕ ਨਿੰਦਿਆ ਕਰਨਗੇ। ਜਦੋਂ ਉਹ ਦਿਨ ਆਇਆ ਲੋਕ ਆਉਣਾ ਸ਼ੁਰੂ ਹੋ ਗਏ, ਕਬੀਰ ਸਾਹਿਬ ਨੂੰ ਕਹਿਣ ਲੱਗੇ ਤੁਸੀਂ ਆਰਾਮ ਕਰਕੇ ਬੈਠੇ ਹੋ, ਤੁਹਾਡੇ ਘਰ ਦੇ ਬੜੀਆਂ ਸੰਗਤਾਂ ਆ ਰਹੀਆਂ ਨੇ ਅਤੇ ਤੁਹਾਡੇ ਜੱਗ ਹੈ। ਕਬੀਰ ਸਾਹਿਬ ਨੇ ਕਿਹਾ ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਅਤੇ ਜਿਸ ਨੇ ਜੱਗ ਰਚਾਇਆ ਉਹ ਹੀ ਕਰੇਗਾ। ਆਪ ਘਰੋਂ ਹੀ ਨਿਕਲ ਗਏ, ਘਰੋਂ ਨਿਕਲ ਕੇ ਬਾਹਰ ਕਿਸੇ ਰਸਤੇ ਦੇ ਓਹਲੇ ਪੂਜਣਾ ਦੇ ਓਹਲੇ ਬੈਠ ਗਏ। ਪਰਮਾਤਮਾ ਨੂੰ ਖੁਦ ਕਬੀਰ ਬਣਨਾ ਪਿਆ ਔਰ ਸੋਹਣੇ ਖਾਣੇ ਦਾਣੇ ਬਣਾਏ, ਜਿਹੜਾ ਖਾਣਾ ਖਾਵੇ ਨਾਲ ਹੀ ਥਾਲੀ ਗਲਾਸ ਉਸਨੂੰ ਦੇ ਦੇਣ ਕਿ ਸਾਡੇ ਜੱਗ ਦੀ ਰਸਮ ਹੈ ਕਿ ਥਾਲੀ ਗਲਾਸ ਜੂਠਾ ਨਹੀਂ ਅਸੀਂ ਰੱਖਦੇ, ਲੈ ਜਾਓ ਨਾਲ ਹੀ। ਹੁਣ ਲੋਕ ਖਾ ਖਾ ਕੇ ਜਾਣ ਅਤੇ ਸਿਫਤ ਕਰਨ ਕਿ ਧੰਨ ਕਬੀਰ ਧੰਨ ਕਬੀਰ, ਜੈਸਾ ਸੁਣਦੇ ਸੀ ਵੈਸਾ ਹੀ ਡਿੱਠਾ ਹੈ। ਉਹ ਰਸਤੇ ਦੇ ਓਲੇ ਲੁਕਿਆ ਸੀ, ਬਾਹਰ ਨਿਕਲੇ ਕਬੀਰ ਸਾਹਿਬ ਜੀ ਦੇਖਣ ਲੱਗੇ, ਪੁੱਛਿਆ ਕਿ ਕੀ ਇਹ ਸੱਚ ਸੱਚ ਕਹਿ ਰਹੇ? ਪੁੱਛਿਆ ਭਾਈ ਤੁਸੀਂ ਤਾਰੀਫ ਕਰ ਰਹੇ ਹੋ ਕਬੀਰ ਦੀ ਅਤੇ ਕੀ ਤੁਹਾਨੂੰ ਮਿਲਿਆ, ਕੀ ਗੱਲ ਹੋਈ ਹੈ? ਕਹਿੰਦੇ ਜੀ ਜਿਹੜਾ ਜੱਗ ਕਬੀਰ ਨੇ ਕੀਤਾ ਹੈ ਐਸਾ ਜੱਗ ਅੱਜ ਤੱਕ ਅਸੀਂ ਨਹੀਂ ਖਾਧਾ, ਔਰ ਜੱਗ ਵੀ ਤਾਂ ਹੋਇਆ ਲੇਕਿਨ ਥਾਲੀ ਗਲਾਸ ਨਾਲ ਹੀ ਦੇ ਦਿੱਤਾ, ਥਾਲੀ ਗਲਾਸ ਕਦੀ ਕਿਸੇ ਨੇ ਨਹੀਂ ਦਿੱਤਾ। ਕਬੀਰ ਸਾਹਿਬ ਨੇ ਸੋਚਿਆ ਚਲੋ ਦੇਖੀਏ ਤਾਂ ਸਹੀ ਕਿ ਜਾਂ ਐਵੇਂ ਹੀ ਕਰੀ ਜਾਂਦੇ ਆ ਕਿ ਜਾਂ ਹੈ ਵੀ ਹੈ ਕੁਛ। ਜਦੋਂ ਗਏ ਘਰ ਗਏ ਅਤੇ ਉਹ ਰਚਨਾ ਰਚੀ, ਜੋ ਈਸ਼ਵਰ ਕਬੀਰ ਬਣਿਆ ਸੀ ਉਹ ਲੋਪ ਹੋ ਗਿਆ। ਉਸ ਵਕਤ ਕਬੀਰ ਸਾਹਿਬ ਨੇ ਫਰਮਾਇਆ ਜੋ ਕੀਆ ਸੋ ਹਰ ਕੀਆ ਕਹਿਤ ਕਬੀਰ ਕਬੀਰ, ਜੋ ਕੀਤਾ ਮੇਰੇ ਹਰ ਨੇ ਪਰਮਾਤਮਾ ਨੇ ਕੀਤਾ ਹੈ ਔਰ ਮੇਰਾ ਨਾਂ ਲਾ ਰਹੇ। ਨਿੰਦਕ ਬਹੁਤ ਨਿੰਦਿਆ ਕਰਦੇ ਹੈ, ਫਕੀਰਾਂ ਦੀ ਨਿੰਦਿਆ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ, ਲੇਕਿਨ ਪਰਮਾਤਮਾ ਉਹਨਾਂ ਦਾ ਰਾਖਾ
ਉਹ ਮਾਲਕ ਜਿਸ ਦੀ ਤਪੱਸਿਆ ਕਰਦੇ ਹੈ, ਉਹ ਮਾਲਕ ਹਮੇਸ਼ਾ ਵਾਸਤੇ ਉਹਨਾਂ ਦੀ ਮਦਦ ਕਰਦਾ ਹੈ। ਇਸ ਵਾਸਤੇ ਗੁਰੂ ਸਾਹਿਬ ਜੀ ਜੋ ਕੁਛ ਬਾਣੀ 'ਚ ਫਰਮਾ ਰਹੇ ਠੀਕ ਫਰਮਾ ਰਹੇ ਹੈ ਕਿ ਉਹ ਆਪਣੇ ਭਾਣੇ ਵਰਤਦੇ ਹੈ, ਆਪਣੀਆਂ ਗੱਲਾਂ ਕਰਦੇ ਹੈ ਅਤੇ ਇੱਕ ਦੂਸਰੇ ਦੀ ਉਹ ਨਿੰਦਿਆ ਕਰਦੇ ਬਗੈਰ ਭਜਨ ਬੰਦਗੀ ਦੇ। ਅਗਰ ਭਜਨ ਬੰਦਗੀ ਕੀਤੀ ਜਾਏ ਤਾਂ ਕਿਸੇ ਦੀ ਨਿੰਦਿਆ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਹਦੀ ਕਰੇਗਾ। ਇੱਕ ਵਾਰ ਹਜ਼ੂਰ ਮਹਾਰਾਜ ਬਾਬਾ ਸੋਹਣ ਸਿੰਘ ਦੇ ਵਕਤ 47 ਦੇ ਪਹਿਲਾਂ ਇੱਕ ਪ੍ਰੇਮੀ ਕੋਲ ਬੈਠਾ ਅਤੇ ਕਿਸੇ ਦੂਸਰੇ ਬੰਦੇ ਦੀ ਨਿੰਦਿਆ ਕਰੀ ਜਾਂਦਾ ਸੀ। ਉਹ ਵੀ ਸਿੱਖ ਸੀ, ਨਿੰਦਿਆ ਕਰੇ ਕਰੇ ਗੁਰੂ ਸਾਹਿਬ ਨੇ ਆਖਰ ਪੁੱਛਿਆ, ਬਸ ਤੇਰੀ ਗੱਲ ਮੁੱਕ ਗਈ ਹੈ, ਹਾਂਜੀ ਤੂੰ ਇਹ ਦੱਸ ਕਿ ਤੂੰ ਮੈਨੂੰ ਕੀ ਸਮਝਦਾ ਹੈ। ਹੁਣ ਉੱਥੇ ਫਸ ਗਿਆ ਸਿੱਖ, ਫਸ ਗਿਆ ਕਿ ਤੂੰ ਮੈਨੂੰ ਸਿਰਫ ਇੱਕੋ ਹੀ ਗੱਲ ਦਾ ਸਵਾਲ ਕਿ ਤੂੰ ਮੈਨੂੰ ਕੀ ਸਮਝਦਾ। ਕਹਿਣਾ ਪਿਆ ਜੀ ਮੈਂ ਤੁਹਾਨੂੰ ਰੱਬ ਹੀ ਸਮਝਦਾ, ਅਤੇ ਤੂੰ ਇਹ ਦੱਸ ਜਿਹਦੀ ਨਿੰਦਿਆ ਕਰ ਰਿਹਾ ਉਹਦਾ ਰੱਬ ਕਿਹੜਾ ਹੈ। ਇਹਦਾ ਮਤਲਬ ਤੂੰ ਮੇਰੀ ਨਿੰਦਿਆ ਕਰ ਰਿਹਾ, ਫਿਰ ਮੇਰੀ ਕਰਦਾ ਹੋਇਆ ਨਾ, ਕੁਛ ਨਹੀਂ ਪੱਲੇ ਰਿਹਾ ਸਿੱਖ। ਇਸ ਵਾਸਤੇ ਅਸੀਂ ਨਿੰਦਿਆ ਅਗਰ ਕਿਸੇ ਬੰਦੇ ਦੀ ਕਰਦੇ ਵੀ ਹਾਂ ਤਾਂ ਸੋਚੀਏ ਕਿ ਉਸ ਬੰਦੇ ਵਿੱਚ ਤਾਕਤ ਜਿਹੜੀ ਹੈ ਉਹ ਤਾਕਤ ਕਿੱਥੋਂ ਆਈ ਹੈ, ਕਿਸ ਪਰਮਾਤਮਾ ਨੇ ਉਹਦੇ ਅੰਦਰ ਬਖਸ਼ਿਸ਼ ਕੀਤੀ ਹੈ, ਅਤੇ ਕਿਹੜਾ ਪਰਮਾਤਮਾ ਜਿਹੜਾ ਦੂਸਰਾ ਰਹਿੰਦਾ ਉਹਦੇ ਅੰਦਰ। ਅਸੀਂ ਫਿਰ ਪਰਮਾਤਮਾ ਦੀ ਨਿੰਦਿਆ ਕਰਦੇ ਹੋਏ, ਉਸ ਈਸ਼ਵਰ ਦੀ ਨਿੰਦਿਆ ਕਰਦੇ ਹੋਏ, ਬੰਦਾ ਤਾਂ ਕੁਛ ਵੀ ਨਹੀਂ, ਬੰਦਾ ਤਾਂ ਮਿੱਟੀ ਹੈ। ਜਦੋਂ ਰੂਹ ਨਿਕਲ ਜਾਂਦੀ ਹੈ ਤਾਂ ਬੰਦੇ ਦੀ ਮਿੱਟੀ ਰਹਿ ਜਾਂਦੀ ਹੈ, ਮਿੱਟੀ ਦੀ ਕੀ ਨਿੰਦਿਆ ਹੈਗੀ ਹੈ। ਪਾਤਸ਼ਾਹ ਦੀ ਵੀ ਮਿੱਟੀ ਰਹਿ ਗਈ, ਸ਼ਾਹੂਕਾਰ ਦੀ ਵੀ ਮਿੱਟੀ ਰਹਿ ਗਈ, ਗਰੀਬ ਦੀ ਵੀ ਮਿੱਟੀ ਰਹਿ ਗਈ, ਇਹਦੀ ਕਾਹਦੀ ਨਿੰਦਿਆ ਹੈਗੀ। ਹਾਂਜੀ ਕੂੜ ਕੁਸਤ ਕਮਾਵੇ ਪਰ ਨਿੰਦਾ ਸਦਾ ਕਰੇ ਨਾ, ਉਹ ਆਪ ਡੁੱਬੇ ਪਰ ਨਿੰਦ ਕਾ ਸਗਲੇ ਕੋਲ ਡੁੱਬੇ ਨਾ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਭਾਈ ਉਹ ਆਪ ਤੇ ਡੁੱਬੇ ਹੈ ਲੇਕਿਨ ਸਗਲੇ ਕੁੱਲ ਵੀ ਉਹਨਾਂ ਨੇ ਡੁਬਾ ਦਿੱਤੇ ਹੈ। ਜਿਸ ਤਰ੍ਹਾਂ ਕੋਈ ਵੀ ਕੁੱਲ ਦੇ ਵਿੱਚ ਕੋਈ ਚੋਰ ਨਿਕਲਦਾ ਹੈ ਤੇ ਸਾਰੇ ਕੁੱਲ ਨੂੰ ਉਸਦਾ ਮੀਣਾ ਹੁੰਦਾ ਹੈ ਕਿ ਇਹਨਾਂ ਇਸ ਕੁੱਲ ਚੋਂ ਚੋਰ ਨਿਕਲਿਆ ਹੈਗਾ, ਚੋਰੀ ਕਰਦਾ ਸੀ, ਯੁਗਾਂ ਪ੍ਰਵਾਨ ਉਸਦਾ ਨਾਂ ਚੱਲਦਾ ਰਹਿੰਦਾ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਆਪ ਤੇ ਡੁੱਬ ਗਿਆ ਲੇਕਿਨ ਉਹ ਕੁੱਲਾਂ ਨੂੰ ਵੀ ਡੁਬਾ ਗਿਆ। ਹਾਂਜੀ ਓ ਆਪ ਡੁੱਬੇ ਪਰ ਨਿੰਦ ਕਾ ਸਗਲੇ ਕੋਲ ਡੁੱਬੇ ਨਾਨਕ ਜਿੱਤਿਓ ਲਾਏ ਤਿਤ ਲਗੇ ਉਹ ਬਪੜੇ ਕਿਆ ਕਰੇ।